ਅੰਕਲ ਤੁਹਾਡੇ ਨਾਂ ਕੀ ਆ? ਮੇਰਾ ਨਾਮ ਸ਼ਿਵ ਸਿੰਘ ਜਸਵਾਲ। ਤੁਹਾਡਾ ਜਨਮ ਕਿੱਥੇ ਹੋਇਆ ਸੀ? ਮੇਰਾ ਜਨਮ ਪੰਜਾਬ ਦੇ ਵਿੱਚ ਹੋਇਆ ਸੀ, ਤਹਿਸੀਲ ਫਗਵਾੜਾ, ਪਿੰਡ ਨਰੋਲ, ਅਤੇ ਉੱਥੇ ਮੈਂ ਪੜ੍ਹਿਆ। ਉਸ ਤੋਂ ਬਾਅਦ ਫਿਰ ਮੈਂ ਆਈਟੀ ਦੀ ਨੌਕਰੀ ਕੀਤੀ। ਉਸ ਤੋਂ ਬਾਅਦ ਮੈਂ ਬੰਬੇ ਸੈਟਲ ਹੋ ਗਿਆ। ਉਸ ਤੋਂ ਬਾਅਦ ਬੰਬੇ ਤੋਂ ਬਾਅਦ ਫਿਰ ਮੈਂ ਇੱਥੇ ਤੁਸੀਂ ਫੈਸਲਾ ਕਿੱਦਾਂ ਕੀਤਾ ਸੀ ਇੱਥੇ ਕੈਨੇਡਾ ਆਉਣੇ ਲਈ, ਇੱਥੇ ਕੈਨੇਡਾ ਦੇ ਵਿੱਚ ਸੈਟਲ ਹੋਣ ਲਈ? ਕਿਉਂਕਿ ਮੇਰੇ ਰਿਸ਼ਤੇਦਾਰ ਸੀ ਇੱਥੇ, ਉਹਨੇ ਮੈਨੂੰ ਸੱਦਿਆ। ਉਹ ਮੈਨੂੰ 74 ਤੋਂ ਲੈ ਕੇ ਲਗਾਤਾਰ ਭੇਜਦੇ ਰਹੇ ਰਾਹਦਾਰੀ ਸਪੋਂਸਰ, ਪਰ ਮੈਂ ਆਇਆ ਨਹੀਂ। 74, 75, 76 ਹਰ ਸਾਲ ਇਹਨੂੰ ਭੇਜੀ, ਲੇਕਿਨ ਮੈਂ ਆਇਆ ਨਹੀਂ ਕਿਉਂਕਿ ਮੈਂ ਬੰਬੇ ਸੈਟਲ ਸੀਗਾ, ਚੰਗਾ ਸੀਗਾ, ਗੱਡੀਆਂ ਦਾ ਕੰਮ ਸੀਗਾ ਸਾਡਾ। ਅਤੇ ਫਿਰ 77 ਦੇ ਵਿੱਚ ਉਹਨੇ ਕਿਹਾ ਜੇ ਆਉਣਾ ਤਾਂ ਹੁਣ ਆ ਜਾਏ, ਤੋਂ ਬਾਅਦ ਨਹੀਂ ਆਊਗੀ। ਫਿਰ ਮੈਂ ਆਪਣੀ ਫੈਮਿਲੀ ਨੂੰ ਪੁੱਛਿਆ, ਬੱਚਿਆਂ ਨੂੰ ਪੁੱਛਿਆ, ਕਿਉਂਕਿ ਪਹਿਲਾਂ ਗੱਡੀਆਂ ਸੀਗੀਆਂ, ਫਿਰ ਮੈਂ ਹੋਰ ਇੱਕ ਗੱਡੀ ਪਾਉਣੀ ਸੀ, ਤਾਂ ਮੈਂ ਇਹਨਾਂ ਨੂੰ ਬੱਚਿਆਂ ਨੂੰ ਪੁੱਛਿਆ, ਨਾਲੇ ਵਾਈਫ ਨੂੰ। ਅਤੇ ਵਾਈਫ ਨੂੰ ਤਾਂ ਕੁਛ ਨਹੀਂ ਕਿਹਾ। ਬੱਚੇ ਕਹਿੰਦੇ ਤੁਸੀਂ ਗੱਡੀਆਂ ਛੱਡ ਦਿਓ, ਅਤੇ ਕਹਿੰਦੇ ਰਹਿਣ ਦਿਓ, ਤੁਸੀਂ ਹੋਰ ਨਾ ਪਾਇਓ, ਅਤੇ ਤੁਸੀਂ ਕੈਨੇਡਾ ਜਾਓ। ਤਾਂ ਫਿਰ ਮੈਂ ਉਹ ਸਭ ਕੁਛ ਛੱਡ ਕੇ, ਜਿਹੜੀਆਂ ਪਹਿਲਾਂ ਵੀ ਸੀ ਉਹ ਆਪਣੇ ਬ੍ਰਦਰ ਨੂੰ ਸੰਭਾਲ ਕੇ, ਤਾਂ ਮੈਂ ਇੱਥੇ ਆ ਗਿਆ। ਉਸ ਤੋਂ ਬਾਅਦ ਇੱਥੇ ਆ ਕੇ 78 ਦੇ ਵਿੱਚ, ਮਾਰਚ 28, 78 ਉਦੋਂ ਮੈਂ ਇੱਥੇ ਪਹੁੰਚਿਆ। ਜਿਹੜੇ ਤੁਹਾਡੇ ਰਿਸ਼ਤੇਦਾਰ ਇੱਥੇ ਸੀ, ਤੁਹਾਡੇ ਭੈਣ ਭਰਾ ਸੀ, ਕੌਣ ਸੀ ਇੱਥੇ ਪਹਿਲਾਂ? ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਕੌਣ ਪਹਿਲਾਂ ਕੈਨੇਡਾ ਆਇਆ? ਮੇਰੇ ਭਰਾ ਦੇ ਸਹੁਰੇ ਸੀ। ਉਹ ਜਦੋਂ ਵੀ ਇੰਡੀਆ ਜਾਂਦੇ ਸੀ ਅਤੇ ਉਹ ਮੇਰੇ ਕੋਲ ਰਹਿੰਦੇ ਸੀ, ਅਤੇ ਉਹੀ ਮੈਨੂੰ ਸਪੋਂਸਰ ਕਰਦੇ ਰਿਹਾ, ਲੇਕਿਨ ਮੈਂ ਆਇਆ ਨਹੀਂ, 4-5 ਸਾਲ ਨਹੀਂ ਆਇਆ ਲਗਾਤਾਰ। ਸੋ ਉਸ ਤੋਂ ਬਾਅਦ ਇੱਥੇ ਆਇਆ। ਇੱਥੇ ਆ ਕੇ ਫਿਰ ਪਹਿਲਾਂ ਸਾਰਿਆਂ ਤੋਂ ਮੈਂ ਜਿਹੜੀ ਜੋਬ ਕੀਤੀ ਆ ਉਹ ਅਪਲਾਈ ਕੀਤਾ, ਕਿਉਂਕਿ ਮੈਂ ਆਪਣੀ ਨਾ ਦਾੜੀ ਨਾ ਕੇਸ ਕੱਟੇ ਨਹੀਂ ਹੈ। ਜਦੋਂ ਵੀ ਮੈਂ ਇੱਥੇ ਆਇਆ ਕੈਨੇਡਾ ਦੇ ਵਿੱਚ, ਮੈਂ ਜਦੋਂ ਜੋਬ ਲਈ ਅਪਲਾਈ ਕੀਤਾ, ਉਦੋਂ ਮੈਨੂੰ ਬਹੁਤ ਕੋਸ਼ਿਸ਼ ਕੀਤੀ ਕਿ ਤੂੰ ਜਦ ਹੀ ਪੱਗ ਨਹੀਂ ਉਤਾਰੇਗਾ, ਕੇਸ ਨਹੀਂ ਕੱਟੇਗਾ, ਉਹਨਾਂ ਚਿਰ ਜੋਬ ਨਹੀਂ ਮਿਲਣੀ। ਮੈਂ ਕਿਹਾ ਨਹੀਂ, ਜੋਬ ਮਿਲਣੀ ਨਾ ਮਿਲੇ, ਮੈਂ ਕਿਹੜਾ ਉੱਥੋਂ ਖਾਲੀ ਆਇਆ, ਮੇਰਾ ਕੰਮ ਚੱਲਦਾ ਬੰਬੇ। ਕੌਣ ਤੁਹਾਨੂੰ ਕਹਿੰਦਾ ਸੀ ਕੇਸ ਕੱਟਣਾ? ਜਿਹੜੇ ਪਹਿਲਾਂ ਇੱਥੇ ਬੰਦੇ ਸੀ, ਆਪਣੇ ਬੰਦੇ, ਉਹ ਕਹਿੰਦੇ ਤੈਨੂੰ ਜੋਬ ਨਹੀਂ ਮਿਲਣੀ। ਫਿਰ ਮੈਂ ਅਪਲਾਈ ਕਰ ਦਿੱਤਾ CP ਰੇਲ ਦੇ ਵਿੱਚ। CP ਰੇਲ ਦੇ ਵਿੱਚ ਮੈਨੂੰ ਇੰਟਰਵਿਊ ਲਈ ਰੈਵਲ ਸਟੋਕ ਸੱਦਿਆ। ਉੱਥੇ ਅਫਸਰ ਸੀ CP ਰੇਲ ਦਾ, ਜਿਹੜਾ ਉਹ ਮੈਨੂੰ ਦੇਖ ਕੇ ਕਹਿੰਦਾ ਤੂੰ ਆਪਣੀ ਹਿਸਟਰੀ ਦੱਸ। ਮੈਂ ਪੜ੍ਹਿਆ ਵੀ ਸੀ, ਅਤੇ ਬਾਕੀ ਮੈਂ ਪ੍ਰੈਕਟਿਸ ਵੀ ਕਾਫੀ ਕੀਤੀ ਹੋਈ ਸੀ ਆਪਣੀ ਇੰਗਲਿਸ਼ ਦੀ ਵੀ, ਅਤੇ ਉੱਥੇ ਮੈਂ ਉਹਨੂੰ ਸਾਰੀ ਹਿਸਟਰੀ ਦੱਸੀ। ਮੈਂ ਇੱਦਾਂ ਬੋਰਨ ਹੋਇਆ, ਉਸ ਤੋਂ ਬਾਅਦ ਇੰਨਾ ਚਿਰ ਪੰਜਾਬ 'ਚ ਰਿਹਾ, ਉਸ ਤੋਂ ਬਾਅਦ ਇੰਨਾ ਚਿਰ ਮੈਂ ਮਿਲਟਰੀ 'ਚ ਰਿਹਾ, ਉਸ ਤੋਂ ਬਾਅਦ ਇੰਨਾ ਚਿਰ ਮੈਂ ਬੰਬੇ ਰਿਹਾ, ਮੇਰਾ ਟਰੱਕ ਜਿਹੜੇ ਸੀ ਉਹ ਉੱਥੇ ਆ। ਅਤੇ ਉਹ ਇਹਦੇ 'ਚ ਬੜਾ ਖੁਸ਼ ਹੋਇਆ। ਹੁਣ ਮੈਨੂੰ ਲੈਟਰ ਦੇ ਦਿੱਤਾ, ਕਹਿੰਦਾ ਮੈਡੀਕਲ ਕਰਾ ਕੇ ਆ। ਅਤੇ ਮੈਡੀਕਲ ਕਰਾ ਕੇ ਗਿਆ। ਜਦੋਂ ਮੈਡੀਕਲ ਡਾਕਟਰ ਕੋਲ ਗਏ, ਉਹ ਮੈਨੂੰ ਸਾਰਾ ਚੈੱਕਅਪ ਕੀਤਾ। ਮੈਂ ਬਹੁਤ ਸਟਰੋਂਗ ਥਾ ਹੈ, ਵਧੀਆ ਸੀ ਹੈਲਥ, ਅਤੇ ਉਹ ਮੈਨੂੰ ਚੈੱਕ ਕਰਕੇ ਤਾਂ ਦੇ ਦਿੱਤਾ ਪਾਸ। ਉੱਥੇ ਜਦੋਂ ਮੈਂ ਵਾਪਸ ਆ ਕੇ ਉਹਨੂੰ ਉਸੇ ਵੇਲੇ ਦੇ ਦਿੱਤਾ, ਅਤੇ ਉਹ ਬੜਾ ਖੁਸ਼ ਆ। ਉਹਨੇ ਮੈਨੂੰ ਲੈਟਰ ਦਿੱਤਾ ਕਿ ਫਲਾਨੀ ਗੈਂਗ ਦੇ ਵਿੱਚ ਚੱਲ ਜਾ। ਸੋ ਮੈਂ ਰੇਲਵੇ ਦੇ ਗੈਂਗ ਦੇ ਵਿੱਚ ਚੱਲ ਗਿਆ, ਨੰਬਰ 2 ਗੈਂਗ ਹੁੰਦਾ ਸੀ। ਕਿਹੜੇ ਸ਼ਹਿਰ ਦੇ ਵਿੱਚ ਸੀ ਇਹ ਉਸ ਵੇਲੇ ਰੋਜਰ ਪਾਸਲੈਂਡ ਅਸੀਂ ਉੱਥੇ ਟ੍ਰੇਨ ਦੇ ਡੱਬੇ ਜਿਹੜੇ ਆ ਉਹਦੇ ਵਿੱਚ ਹੀ ਰਹਿੰਦੇ ਸੀ। ਉਹਦੇ ਵਿੱਚ ਨਹਾਉਣਾ ਧੋਣਾ, ਉਹਦੇ ਵਿੱਚ ਹੀ ਖਾਣੇ ਪੀਣੇ ਦਾ ਸਭ ਕੁਛ ਵਿੱਚ ਹੀ ਬੰਦੋਬਸਤ ਹੁੰਦੇ ਸੀ। ਉਹਦੇ ਵਿੱਚ ਹੀ ਲੋਕ ਰਹਿੰਦੇ ਸੀ, ਸੌਂਦੇ ਸੀ, ਸਾਰਾ ਦਿਨ ਬਾਹਰ ਘਰ ਹੁੰਦੇ। ਅਤੇ ਉਸ ਤੋਂ ਬਾਅਦ ਉਹ ਉੱਥੇ ਚਲਾ ਗਿਆ। ਉਹ ਕਿਹੜਾ ਸਾਲ ਸੀਗਾ ਜਦ ਤੁਸੀਂ ਸ਼ੁਰੂ ਹੋਏ CP ਰੇਲ? 78 ਦੇ ਵਿੱਚ ਹੀ, ਕਿਉਂਕਿ ਮੈਂ ਮਾਰਚ 28 ਨੂੰ ਆਇਆ ਸੀ, ਔਰ ਮੈਨੂੰ ਜੋਬ ਮਿਲ ਗਈ ਸੀ ਤਕਰੀਬਨ ਐਂਡ ਆਫ ਅਪ੍ਰੈਲ, ਔਰ ਛੇਤੀ ਦਿਨ ਨੌਕਰੀ ਮਿਲ ਗਈ ਸੀ। ਹਾਂ, 1 ਮਹੀਨੇ ਦੇ ਵਿੱਚ। ਲੇਕਿਨ ਮੈਂ ਇਸੇ ਤਰ੍ਹਾਂ ਹੀ ਟਾਈ ਲਾਈ ਹੋਈ, ਅਤੇ ਪਾ ਕੇ ਇਸੇ ਤਰ੍ਹਾਂ ਬੰਨੀ ਇੱਦਾਂ ਹੀ ਇੰਟਰਵਿਊ ਨੂੰ ਗਿਆ ਸੀ। ਅਤੇ ਉਹ ਗੋਰਾ ਸੀ, ਉਹ ਦੇਖ ਕੇ ਬੜਾ ਖੁਸ਼ ਹੋਇਆ। ਉਹ ਜਦੋਂ ਕਹਿੰਦਾ ਮੈਨੂੰ ਆਪਣੀ ਸਟੋਰੀ ਦੱਸ, ਫਿਰ ਮੈਂ ਉਹਨੂੰ ਸਟੋਰੀ ਦੱਸੀ ਆਪਣੀ, ਅਤੇ ਉਹ ਖੁਸ਼ ਹੋ ਕੇ ਉਹਨੂੰ ਮੈਨੂੰ ਮੈਡੀਕਲ ਦੇ ਦਿੱਤਾ। ਮੈਡੀਕਲ ਕਰਾ ਕੇ ਉਸੇ ਵੇਲੇ ਉਹਨੂੰ 2 ਘੰਟੇ ਦੇ ਵਿੱਚ ਉਹਨੂੰ ਲੈਟਰ ਦੇ ਦਿੱਤਾ।
ਉਹਨੂੰ ਕਹਿੰਦਾ ਫਲਾਣੇ ਤੇ ਚੱਲ ਜਾ, ਉੱਥੇ ਚੱਲੇ ਗਏ। ਉਸ ਤੋਂ ਬਾਅਦ 1 ਸਾਲ ਤੇ 8 ਮਹੀਨੇ ਮੈਂ ਉੱਥੇ ਸੀਪੀ ਰੇਲ ਦੇ ਵਿੱਚ ਕੰਮ ਕੀਤਾ। ਉਹ ਕਦੇ ਗੋਲਡਨ ਆ ਜਾਂਦੇ ਸੀ, ਕਦੇ ਫੀਲਡ ਚਲੇ ਜਾਂਦੇ ਸੀ, ਕਦੇ ਫਿਰ ਉੱਧਰ ਰੈਵ ਸਟੋਕ ਅੱਗੇ 7 ਆਰਮ ਤਾਈਂ ਜਾਂਦੇ ਸੀ। ਤੇ ਇਸ ਤਰ੍ਹਾਂ ਮੂਵ ਹੁੰਦਾ ਰਹਿੰਦਾ ਸੀ, ਅਤੇ ਜਿੱਥੇ ਵੀ ਲੋੜ ਪੈਂਦੀ ਸੀ ਉਹ ਗੈਂਗ ਸਾਰਾ ਉੱਥੇ ਭੇਜ ਦਿੰਦੇ ਸੀ। ਸੋ ਇਸ ਤਰ੍ਹਾਂ ਉੱਥੇ ਕੰਮ ਕੀਤਾ। ਲੇਕਿਨ ਉਹ ਸਾਰਾ ਦਿਨ ਸਰਦੀਆਂ ਦੇ ਵਿੱਚ, ਧੁੱਪ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਵੀ, ਉਹ ਫਿਰ ਮੈਂ ਇੱਥੇ ਸੋਚਿਆ ਵੀ ਬਾਕੀ ਆਪਣੇ ਬੰਦੇ ਇੱਥੇ ਸਾਰੇ ਡਾਊਨ ਮਿਲ ਕਰਦੇ ਆ, ਔਰ ਪਲਾਈਵੁੱਡ ਪਲਾਂਟ ਇੱਥੇ ਸ਼ਹਿਰ ਦੇ ਵਿੱਚ, ਮੈਂ ਤਾਂ ਪਲਾਈਵੁੱਡ ਪਲਾਂਟ ਦੇ ਵਿੱਚ ਲੱਗਣਾ, ਕਿਉਂਕਿ ਮੈਨੂੰ ਬੋਲਣ ਦੀ ਕੋਈ ਪ੍ਰੋਬਲਮ ਨਾ ਸੀ ਇੰਗਲਿਸ਼। ਸੋ ਇੱਥੇ ਮੈਂ ਆ ਜਾ ਕੇ ਐਪਲੀਕੇਸ਼ਨ ਦੇ ਦਿੱਤੀ, ਪਰ ਇਹ ਨਹੀਂ ਡਿਸਕ੍ਰਿਮੀਨੇਸ਼ਨ ਮੇਰੇ ਨਾਲ more than 3 months they never gave me job। ਤੇ ਉਹ ਮੇਰੇ ਕੋਲ ਜਿਹੜੇ ਬਾਅਦ ਦੇ ਵਿੱਚ ਅਪਲਾਈ ਕਰਦੇ ਸੀ ਗੋਰੇ, ਉਹਨਾਂ ਨੂੰ ਜੋਬ ਦੇ ਜਾਂਦੇ ਸੀ, ਮੈਨੂੰ ਨਾ ਦਿੰਦੇ। ਫਿਰ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਕਿਉਂ ਨਹੀਂ ਜੋਬ ਦਿੰਦੇ? ਕੀ ਕਹਿੰਦੇ ਤੂੰ ਕੱਲ੍ਹ ਨੂੰ ਫਾਈਟ ਕਰੇਗਾ, ਆਪਣੀ ਟਰਬਨ ਲਈ ਫਾਈਟ ਕਰੇਗਾ। ਇਹ ਕੌਣ ਸੀ? ਪਲਾਈਵੁੱਡ ਆ ਗਏ? ਪਲਾਈਵੁੱਡ ਵਾਲੇ। ਹਾਂਜੀ। ਇਹ ਮੈਨੂੰ ਕਹਿੰਦੇ ਲੈਟਰ ਦੇ ਦਿੰਦੇ ਆ, ਤੂੰ ਡਾਊਨ ਮਿਲ ਦੇ ਵਿੱਚ ਲੱਗ ਜਾ। ਮੈਂ ਕਿਹਾ ਨਹੀਂ, ਮੈਂ ਡਾਊਨ ਮਿਲ ਨਹੀਂ ਲੱਗਣਾ, ਤੁਸੀਂ ਜਦ ਵੀ ਰੱਖਣਾ, ਮੈਂ ਇੱਥੇ ਹੀ ਕੰਮ ਕਰਨਾ, ਮੈਂ ਪਲਾਈਵੁੱਡ ਦੇ ਪਲਾਂਟ ਦੇ ਵਿੱਚ। ਹਾਂਜੀ। ਫਿਰ ਉਹਨਾਂ ਨੂੰ ਜੋਬ ਦੇਣੀ ਪਈ ਆਫਟਰ 3 ਐਂਡ ਮੇਬੀ 1.5 months। ਓਕੇ। 3.5 ਮਹੀਨੇ ਤੋਂ ਬਾਅਦ ਫਿਰ ਮੈਂ ਜੋਬ ਦੇਣੀ ਪਈ। ਉਹ ਕਿਹੜਾ ਸਾਲ ਸੀ? ਉਹ 79 ਦੇ ਵਿੱਚ। ਓਕੇ। 79 ਦੇ ਵਿੱਚ ਮੈਂ ਕੁਇਟ ਕੀਤਾ ਸੀ ਸੀਪੀ ਰੇਲ ਅਗਸਤ ਦੇ ਵਿੱਚ। ਹਾਂਜੀ। ਤੇ ਸੈਪਟੰਬਰ, ਅਕਤੂਬਰ, ਨਵੰਬਰ। ਹਾਂਜੀ। ਤੇ 3 ਮਹੀਨੇ ਤੇ ਅੱਧਾ ਦਸੰਬਰ ਮੈਨੂੰ ਜੋਬ ਨਹੀਂ ਉਹਨੇ ਦਿੱਤੀ, ਪਰ ਹਾਫ ਦਸੰਬਰ ਦੇ ਵਿੱਚ ਫਿਰ ਮੈਨੂੰ ਜੋਬ ਦੇ ਦਿੱਤੀ ਨਹੀਂ ਪਲਾਈਵੁੱਡ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਮੈਂ ਉੱਥੇ ਲਗਾਤਾਰ ਜੋਬ ਕੀਤੀ 2001 ਤੱਕ। 2001 ਤੱਕ ਤੁਸੀਂ ਉੱਥੇ ਕੰਮ ਕਰੀ ਗਏ। ਤੇ all different ਕਲੀਅਰ ਤੁਸੀਂ 2 ਨੌਕਰੀਆਂ ਕੀਤੀਆਂ, ਇੱਕ ਰੇਲਵੇ ਦੇ ਨਾਲ, ਤੇ ਉਸ ਤੋਂ ਬਾਅਦ ਪਲਾਈਵੁੱਡ ਨਾਲ ਸੀਪੀ ਰੇਲ ਦੇ ਵਿੱਚ। ਹਾਂਜੀ। ਫਿਰ ਤੁਸੀਂ ਰਿਟਾਇਰ ਉੱਥੇ ਹੋ ਗਏ 2001 ਦੇ ਵਿੱਚ। 2002 ਦੇ ਵਿੱਚ। ਜਦੋਂ ਤੁਸੀਂ ਕੈਨੇਡਾ ਆਏ ਸੀਗੇ, ਤੁਸੀਂ ਅਪਲਾਈ ਕੀਤਾ ਸੀ, ਤੁਸੀਂ ਪਰਮਾਨੈਂਟ, ਤੁਸੀਂ ਵਿਜ਼ਿਟਰ ਆਏ ਸੀ, ਕਿੰਦਾ ਆਏ ਸੀ? ਕਿਹੜੇ ਤਰੀਕੇ ਨਾਲ? ਮੈਂ ਵਿਜ਼ਿਟਰ ਆਇਆ ਸੀ, ਲੇਕਿਨ ਇੱਥੇ ਗੱਲਬਾਤ ਹੋਈ ਮੇਰੀ, ਜਦੋਂ ਗੱਲਬਾਤ ਹੋ ਕੇ ਤਾਂ ਉਹਦੇ ਲਈ ਮੈਰਿਟ ਬਹੁਤ ਜ਼ਰੂਰੀ ਸੀ। ਸੋ ਮੈਂ ਜਿਹਨਾਂ ਮੈਰੀ ਕੀਤੀ ਆਪਣੇ ਮੈਰੀ ਕੈਰੋਲਾਈਨ, ਤੇ ਬਹੁਤ ਅੱਛੀ ਲੇਡੀ ਸੀ, ਬਹੁਤ ਹੀ ਮਤਲਬ ਇਮਾਨਦਾਰ ਔਰ ਬਹੁਤ ਹੀ ਲਵਲੀ ਗਰਲ ਸੀ। ਉਹ ਕੀ ਕਰਦੀ ਸੀ? ਉਹ ਨਾ ਕੁਛ ਵੀ ਕਰਦੀ। ਹਾਂ। ਫਿਰ ਮੈਂ ਉਹਦੇ ਨਾਲ ਰਿਹਾ, ਫਿਰ ਤਕਰੀਬਨ ਮੈਂ ਤਾਂ ਫ੍ਰੀ ਹੋ ਗਿਆ ਸੀ 79 ਦੇ ਵਿੱਚ। ਹਾਂਜੀ। ਤੇ ਕੰਮ ਕਰਦਾ ਸੀ, ਤੇ ਟੈਕਸ ਵੀ ਭਰਦਾ ਸੀ, ਸਭ ਕੁਛ ਹੋ ਗਿਆ ਸੀ। ਲੇਕਿਨ ਅਸੀਂ ਇਕੱਠੇ ਰਹਿੰਦੇ ਰਹੇ 85 ਤੱਕ। ਮੈਂ ਉਹਨੂੰ ਇੰਡੀਆ ਵੀ ਭੇਜਿਆ ਸੀ 83 ਦੇ ਵਿੱਚ। ਲੇਕਿਨ ਉਹ ਉੱਥੇ ਘੁੰਮ ਕੇ ਬੰਬੇ ਸਾਰੇ ਆਏ, ਅਤੇ ਫਿਰ ਉਸ ਤੋਂ ਬਾਅਦ 84 'ਚ ਇੱਥੇ 85 'ਚ ਫਿਰ ਪਤਾ ਨਹੀਂ ਕੋਈ ਉਹਨਾਂ ਦੇ ਘਰ ਦੇ ਵਿੱਚ ਕੋਈ ਗੱਲਬਾਤ ਹੋ ਗਈ, ਜਿੱਥੋਂ ਸਾਡੀ ਅਣਬਣ ਹੋ ਗਈ। ਅਤੇ ਉਹ ਤੋਂ ਬਾਅਦ ਫਿਰ ਸੈਪਰੇਟ ਹੋ ਗਿਆ। ਸੈਪਰੇਟ ਹੋ ਕੇ ਫਿਰ 86 ਦੇ ਵਿੱਚ ਜਾ ਕੇ ਡਿਵੋਰਸ ਹੋਇਆ। ਲੇਕਿਨ ਇੱਕ ਮੈਂ ਗੱਲ ਦੱਸ ਦਿਆਂ, ਇੱਥੇ ਮੈਂ ਝੂਠ ਨਹੀਂ ਬੋਲਿਆ। ਇਮੀਗ੍ਰੇਸ਼ਨ ਨੇ ਮੈਨੂੰ ਸੱਦਿਆ, ਪਤਾ ਕੀਤਾ ਵੀ ਤੂੰ, ਕਿਉਂਕਿ ਮੇਰੀ ਇੱਥੇ ਕਿਸੇ ਨੂੰ ਰਿਪੋਰਟ ਦੇ ਦਿੱਤੀ ਸੀ। ਮੈਂ ਉਹਨਾਂ ਨੂੰ ਕਿਹਾ ਮੈਂ ਮੈਰਿਡ, ਆਪਣੇ ਮਤਲਬ ਕਲਚਰ ਦੇ ਹਿਸਾਬ ਨਾਲ ਮੈਂ ਮੈਰਿਡ ਹਾਂ, ਲੇਕਿਨ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈ, ਕੋਈ ਕੋਰਟ ਦਾ ਸਰਟੀਫਿਕੇਟ ਨਹੀਂ ਹੈ, ਮੈਰਿਜ ਸਰਟੀਫਿਕੇਟ ਨਹੀਂ ਹੈ। ਤਾਂ ਉਹਨੇ ਫਿਰ ਉਹ ਮੇਰਾ ਸਾਰਾ ਬਿਆਨ ਕਰ ਲਿਆ, ਉਹਨੇ ਬੱਚਿਆਂ ਦਾ ਵੀ ਲਿਖ ਲਿਆ, ਔਰ ਮੇਰੀ ਜਿਹੜੀ ਅੰਦਰ ਵਾਈਫ ਸੀ ਉਹਦਾ ਵੀ, ਉਹਦੇ ਪੇਕਿਆਂ ਦਾ ਵੀ, ਸਭ ਕੁਝ ਉਹਦੇ ਦੂਜਾ ਲਿਖ ਲਿਆ ਉਹਨੇ। ਉਹ ਫਿਰ ਇਨਕੁਆਰੀ ਉੱਧਰ ਭੇਜੀ, ਉਹ ਇੱਕਦਮ ਠੀਕ ਸੀਗੀ। ਅਤੇ ਉਹ ਕਿੱਥੇ ਇਨਕੁਆਇਰੀ ਭੇਜੀ? ਇਨਕੁਆਰੀ ਇੰਡੀਆ 'ਚ। ਉਹ ਭੇਜ ਕੇ ਸਾਰੀ ਇਨਕੁਆਰੀ ਉਹ ਸਹੀ ਹੈ ਜੋ ਕੁਛ ਮੈਂ ਦੱਸਿਆ, ਅਤੇ ਬੱਚਿਆਂ ਦਾ ਨਾਮ ਵੀ ਲਿਖਾਇਆ ਸੀ, ਸਭ ਕੁਛ ਲਗਾਇਆ ਸੀ। ਲੇਕਿਨ ਇਹ ਨਹੀਂ ਕਿਹਾ ਵੀ ਠੀਕ ਆ, ਤੂੰ ਇਹਦੇ ਝੂਠ ਨਹੀਂ ਬੋਲਿਆ, ਤੁਹਾਡਾ ਕੋਈ ਜਿਹੜਾ ਮੈਰਿਜ ਸਰਟੀਫਿਕੇਟ ਕੁਛ ਨਹੀਂ ਹੈ ਤੁਹਾਡਾ।
ਸੋ ਇਸ ਕਰਕੇ ਉਹਨੇ ਮੈਨੂੰ ਇੱਥੇ 80 ਦੇ ਵਿੱਚ ਇਹ ਦੇ ਦਿੱਤੀ ਸੀ ਇਨਕੁਆਰੀ, ਜਦੋਂ ਹੋ ਕੇ ਸਾਰੀ ਕੰਪਲੀਟ ਹੋ ਗਈ ਸੀ 79 ਦੇ ਵਿੱਚ ਮੈਨੂੰ ਉਹਨੇ ਫ੍ਰੀ ਕਰ ਦਿੱਤਾ ਸੀ, ਪਰਮਾਨੈਂਟ ਕਰ ਦਿੱਤਾ। ਉਸ ਤੋਂ ਬਾਅਦ ਫਿਰ ਰਹਿੰਦੇ ਰਹੇ, ਲੇਕਿਨ ਕੁਛ ਨਾ ਕੁਛ ਘਰਾਂ ਦੇ ਵਿੱਚ ਉਹਦੇ ਬੱਚੇ ਵੀ ਸੀਗੇ, ਉਹਨੇ ਕੁਛ ਉਹਦੇ ਨਾਲ ਜ਼ਿਆਦਾ ਕੁਛ ਉਹਨਾਂ ਦੀ ਅਣਬਣ ਹੋ ਕੇ ਤਾਂ ਫਿਰ ਗੜਬੜ ਹੋ ਗਈ। ਫਿਰ ਉੱਥੋਂ ਫਿਰ ਸਾਡੀ ਡਿਵੋਰਸ ਹੋ ਗਿਆ ਅਤੇ 86 ਤੋਂ 85 ਉਦੋਂ ਤੋਂ ਫਿਰ ਅਸੀਂ ਸੈਪਰੇਟ ਹੋ ਗਏ। 86 ਦੇ ਵਿੱਚ ਡਿਵੋਰਸ ਹੋ ਗਿਆ ਸੀ, ਕਿਉਂਕਿ ਮੇਰਾ ਸਾਰਾ ਰਿਕਾਰਡ ਇਮੀਗ੍ਰੇਸ਼ਨ ਦੇ ਵਿੱਚ ਹੈ, ਇਨਕੁਆਰੀ ਦੇ ਵਿੱਚ ਹੈ। ਇਸੇ ਕਰਕੇ ਉਹਨੇ ਮੈਨੂੰ ਵਾਪਸ ਨਹੀਂ ਭੇਜਿਆ, ਕਿਉਂਕਿ ਉਹਨਾਂ ਕੋਲ ਪ੍ਰੂਫ ਨਹੀਂ ਸੀ ਔਰ ਮੈਂ ਉਹ ਪਹਿਲਾਂ ਹੀ ਦੱਸ ਚੁੱਕਾ ਸੀ। ਹਾਂਜੀ, ਇਸ ਕਰਕੇ ਉਹਨੇ ਮੈਨੂੰ ਪਰਮਾਨੈਂਟ ਵੀ ਦੇ ਦਿੱਤੀ ਸੀ 79 ਦੇ ਵਿੱਚ। ਹਾਂਜੀ, ਉਸ ਤੋਂ ਬਾਅਦ ਫਿਰ ਤਾਂ ਅੱਗੇ ਚੱਲਦੇ ਰਹੇ, ਇੱਥੇ ਕੰਮ ਕਰਦੇ ਰਹੇ ਸਾਰਾ। ਫਿਰ ਉਸ ਤੋਂ ਬਾਅਦ ਕਿਉਂਕਿ ਉਹ ਮੇਰੀ ਇਨਕੁਆਰੀ ਦੇ ਵਿੱਚ ਉੱਧਰ ਇੰਡੀਆ ਦੀ ਇਨਕੁਆਰੀ ਦੇ ਵਿੱਚ ਵੀ ਸੀ ਅਤੇ ਇੱਥੇ ਦੀ ਇਮੀਗ੍ਰੇਸ਼ਨ ਦੇ ਕੋਲ ਵੀ ਮੇਰੇ ਨਾਂ ਸੀ ਬੱਚਿਆਂ ਦੇ। ਹਾਂਜੀ, ਸੋ ਉਹ ਬੱਚਿਆਂ ਨੂੰ ਫਿਰ ਮੈਂ ਅਪਲਾਈ ਕੀਤਾ, ਤਾਂ ਕਿਉਂਕਿ ਐਜ਼ ਏ ਮੈਂ ਉਹਨੂੰ ਅਪਲਾਈ ਨਹੀਂ ਸੀ ਕਰ ਸਕਦਾ ਸੀ ਆਪਣੀ ਵਾਈਫ ਨੂੰ। ਸੋ ਬੱਚਿਆਂ ਨੂੰ ਅਪਲਾਈ ਕੀਤਾ, ਬੱਚੇ ਆ ਗਏ। ਉਸ ਤੋਂ ਬਾਅਦ ਉਹਨਾਂ ਨੂੰ ਮਿਲ ਲਾਂਗੇ। ਸੋ ਇੱਦਾਂ ਕਰਕੇ ਇਹ ਸਟੋਰੀ ਸੀ, ਇਹਦੇ ਵਿੱਚ ਕੋਈ ਹਾਈਡ ਨਹੀਂ ਹੈ, ਕੋਈ ਕੁਛ ਨਹੀਂ। ਹਾਂਜੀ, ਉਹ ਇਮੀਗ੍ਰੇਸ਼ਨ ਕਹਿੰਦੇ ਸੀ। ਔਰ ਉਹ ਮੇਰੀ ਵਾਈਫ ਜਿਹੜੀ ਸੀ, ਇੱਕ ਮਿੰਟ, ਉਹ ਜਿਹੜੀ ਮੇਰੀ ਵਾਈਫ ਸੀ ਕੈਰੋਲਾਈਨ ਜੈਸਵਾਲ, ਉਹਨੇ ਇੰਨਾ ਕੰਮ ਕੀਤਾ ਇਸ ਗੁਰਦੁਆਰਾ ਗੁਰਾਣੇ ਦੇ ਵਿੱਚ। ਹਾਂਜੀ, ਔਰ ਬਹੁਤ ਕੰਮ ਕੀਤਾ। ਜਿੰਨੇ ਬੰਦੇ ਇੱਥੇ ਕੰਮ ਕਰਦੇ ਹੁੰਦੇ ਸੀ ਉਹਨਾਂ ਦੇ ਕਦੇ ਗੁਲਾਬ ਜਾਮੁਨ ਬਣਾ ਕੇ ਘਰੋਂ ਲਿਆਉਣੀਆਂ, ਕਦੇ ਸਮੋਸੇ, ਕਦੇ ਕੁਛ, ਇੱਥੇ ਨਾਲ ਬਰਾਬਰ 'ਤੇ ਆਉਣਾ। ਉਹਨਾਂ ਨੇ ਬਹੁਤ ਕੰਮ ਕੀਤਾ ਉਹਨੇ, ਔਰ ਬਹੁਤ ਫੋਟੋਆਂ ਸੀਗੀਆਂ। ਉਹ ਐਲਬਮ ਪਤਾ ਨਹੀਂ ਕਿੱਥੇ, ਮੈਂ ਫਾਈਂਡ ਆਊਟ ਕਰੂੰਗਾ। ਬਹੁਤ ਫੋਟੋਆਂ ਸੀ ਉਹਦੇ ਵਿੱਚ। ਜਦੋਂ ਤੁਸੀਂ ਪਹਿਲੀ ਵਾਰੀ ਕੈਨੇਡਾ ਨੂੰ ਆਏ, ਤੁਸੀਂ ਕਿਤੇ ਰੁਕੇ ਸੀਗੇ? ਤੁਸੀਂ ਪਲੇਨ ਦੇ ਵਿੱਚ ਆਏ ਕਿ ਕੈਨੇਡਾ? ਹਾਂ, ਪਲੇਨ ਦੇ ਵਿੱਚ। ਓਕੇ, ਫਿਰ ਪਲੇਨ ਕਿੱਥੇ ਰੁਕਿਆ? ਹਾਂ, ਪਲੇਨ ਵਿਕਟੋਰੀਆ ਉਤਰਿਆ। ਓਕੇ, ਪਹਿਲੀ ਵਾਰੀ ਵਿਕਟੋਰੀਆ ਉਤਰੇ ਪਲੇਨ ਤੋਂ? ਪਹਿਲੀ ਵਾਰੀ ਵਿਕਟੋਰੀਆ ਉਤਰਿਆ ਸੀ, ਲੇਕਿਨ ਉੱਥੋਂ ਸਿੱਧਾ ਇੱਥੇ ਆਇਆ। ਓਕੇ, ਫਿਰ ਤੁਸੀਂ ਜਾਣਦੇ ਸੀ ਕੋਈ ਜਾਣੇ ਨੂੰ ਵਿਕਟੋਰੀਆ ਦੇ ਵਿੱਚ? ਤੁਸੀਂ ਕਿੰਦਾ ਫਿਰ ਵਿਕਟੋਰੀਆ ਤੋਂ ਬਾਅਦ ਫਿਰ ਕਿੰਦਾ ਇੱਥੇ ਨੂੰ ਆਏ ਗੋਲਡਨ ਨੂੰ? ਨਹੀਂ, ਜਿਹਨੇ ਸਪਾਂਸਰ ਕੀਤਾ ਸੀ ਉਹ ਹੀ ਮੈਨੂੰ ਲੈ ਕੇ ਆਇਆ। ਓਕੇ, ਉਹ ਤੁਹਾਨੂੰ ਫਿਰ ਉਹਨਾਂ ਨੇ ਤੁਹਾਨੂੰ ਮਿਲਿਆ ਸੀ ਵਿਕਟੋਰੀਆ, ਫਿਰ ਉਹ ਤੁਹਾਨੂੰ ਇੱਥੇ ਲੈ ਕੇ ਆ ਗਏ ਗੋਲਡਨ ਨਾਲ। ਓਕੇ, ਤਾਂ ਤੁਹਾਡੀ ਫਰਸਟ ਯਾਦ ਕੀ ਆ ਕੈਨੇਡਾ ਦੀ? ਤੁਹਾਨੂੰ ਕਿੰਦਾ ਕੈਨੇਡਾ ਲੱਗਾ? ਮੇਰੀ ਬਹੁਤ ਵਾਰੀ ਇੰਟਰਵਿਊ ਹੋ ਚੁੱਕੀ ਆ ਇਹਦੇ ਵਿੱਚ, ਜਦੋਂ ਮੈਂ ਇੱਥੇ ਸੀ। ਉਹਦੇ ਵਿੱਚ ਮੈਂ ਕਿਹਾ ਸੀ ਬੈਟਰ ਲਾਈਫ ਦੇ ਇੱਥੇ ਆਏ ਹਾਂ, ਕਿਉਂਕਿ ਮੈਂ ਕਹਿ ਸਕਦਾ ਹਾਂ ਕਿ ਅਸੀਂ ਜੰਮੇ ਪਲੇ ਇੰਡੀਆ ਦੇ ਵਿੱਚ ਹਾਂ, ਲੇਕਿਨ ਉੱਥੇ ਦੇ ਆਰਡਰ ਲਾਅ ਦੇ ਮੁਤਾਬਕ ਅਸੀਂ ਜੇ ਦੇਖਿਆ ਜਾਵੇ ਉੱਥੇ ਦੀ ਲਿਵਿੰਗ ਸਟੈਂਡਰਡ ਔਰ ਸਾਰਾ ਹੀ। ਮੈਂ ਕਈ ਵਾਰੀ ਇੱਥੇ ਇੰਟਰਵਿਊ ਕਰਾਈ ਆ ਆਪਣੇ ਗੋਲਡਨ ਸਟਾਰ ਦੇ ਵਿੱਚ। ਹਾਂਜੀ, ਸੋ ਇਹ ਆਈ ਗਈ ਆ। ਮੈਂ ਇਹੀ ਉਸ ਵੇਲੇ ਇਹਨਾਂ ਨੂੰ ਕਿਹਾ ਸੀ ਕਿ ਮੈਂ ਜਿੱਥੇ ਆਇਆ ਬੈਟਰ ਲਾਈਫ, ਮੇਰੀ ਲਾਈਫ ਉੱਥੇ ਚੰਗੀ ਸੀ, ਮੈਂ ਬੰਬੇ ਜਾ ਬੈਠਾ, ਹਾਂਜੀ, ਲੇਕਿਨ ਫਿਰ ਵੀ ਉੱਥੇ ਨਾਲ ਵੀ ਇੱਥੇ ਜਿਹੜੀ ਲਾਈਫ ਹੈ ਬਹੁਤ ਬੈਟਰ ਹੈ। ਤੁਸੀਂ ਪਹਿਲਾਂ ਕੀ ਸੋਚਿਆ ਇੱਥੇ ਕੈਨੇਡਾ ਆ ਕੇ? ਠੰਡ ਸੀਗੀ, ਲੋਕੀ ਨਵੇਂ ਦਿਸੇ ਨਵੇਂ? ਨਹੀਂ, ਉਸ ਤੋਂ ਪਹਿਲਾਂ ਠੰਡ ਤਾਂ ਹੈਗੀ ਸੀ, ਇੱਥੇ ਸਨੋ ਸੀ, ਕਿਉਂਕਿ ਮੈਂ ਜਦੋਂ ਮਿਲਟਰੀ ਦੇ ਵਿੱਚ ਸੀ ਮੈਂ ਤਕਰੀਬਨ 18,000 ਫੁੱਟ ਦੀ ਹਾਈਟ ਦੇ ਉੱਤੇ ਵੀ ਰਿਹਾ ਸੀ, 18,000। ਹਾਂਜੀ, ਇਨ ਦਾ ਸਿਸਟਮ। ਔਰ ਆਪਣੇ ਸ਼੍ਰੀਨਗਰ ਤੋਂ ਅੱਗੇ ਪੂਰੀ ਸੈਕਟਰ ਦੇ ਵਿੱਚ ਹੀ ਮੈਂ ਰਿਹਾ, ਔਰ ਉਹਦੇ ਵਿੱਚ ਉਹ ਉੱਥੇ ਬੜੀ ਠੰਡ ਸੀ ਅਤੇ ਸਨੋ ਵੀ ਪੈਂਦੀ ਸੀ। ਮੇਰੇ ਲਈ ਇਹ ਨਵੀਂ ਚੀਜ਼ ਨਹੀਂ ਸੀ। ਜਿਹੜੇ ਪਹਿਲਾਂ ਸਾਡੇ 5 ਸਾਲ ਇੱਥੇ ਕੈਨੇਡਾ ਸੀਗੇ, ਕੋਈ ਤੁਹਾਨੂੰ ਕੁਛ ਲੱਗਾ ਇਹਦਾ ਡਿਫਿਕਲਟ ਹੋਗਾ ਤੁਹਾਡੇ ਲਈ, ਜਾਂ ਸਾਰਾ ਕੁਛ? ਨਹੀਂ, ਆਈ ਇੰਜੋਏ। ਮੈਂ ਤੇ ਬਿਲਕੁਲ ਠੀਕ ਠਾਕ ਹੈਗਾ, ਇੱਕਦਮ ਸੈਪਰੇਟ ਸੀਗਾ, ਉੱਥੇ ਨਾਲ ਬਿਲਕੁਲ ਹੀ ਉਲਟਿਆ ਹਰ ਚੀਜ਼। ਹਾਂਜੀ, ਲੇਕਿਨ ਫਿਰ ਵੀ ਮੈਂ ਜਦੋਂ ਕੰਮ ਕੀਤਾ CP ਰੇਲ ਦੇ ਵਿੱਚ ਨਾ, ਮੇਰੇ ਕਿਉਂਕਿ ਕੰਮ ਕਰਨਾ ਪੈਂਦਾ ਸੀ ਬਾਹਰ ਹੀ। ਹਾਂਜੀ, ਈਵਨ ਫਰੀਜ਼ -35 ਡਿਗਰੀ, ਵੀ ਵਾ ਵਰਕ ਦੇਅਰ ਔਨ ਦਾ ਟਰੈਕ। ਉਸ ਵੇਲੇ ਮੇਰੇ ਹੱਥਾਂ ਨੂੰ ਵੀ ਲੱਗੀ ਆ ਸਨੋ ਠੰਡ, ਹਾਂਜੀ, ਔਰ ਮੇਰੇ ਪੈਰਾਂ ਨੂੰ ਵੀ।
ਔਰ ਮੇਰੀ ਬੈਕ ਸੀਟ ਨੂੰ ਵੀ। ਹਾਂਜੀ ਤੇ ਵਿਕਾਸ ਜਦੋਂ ਉੱਥੇ ਕੰਮ ਕਰਦੇ ਸੀ ਤਾਂ ਇੱਕ ਗੱਡੀ ਸੀ ਜਿਹੜੀ ਕਿ ਉਹਨੂੰ ਚਲਾਉਣਾ ਪੈਂਦਾ ਸੀ। ਹਾਂਜੀ ਉਹਦੇ ਵਿੱਚ ਬਹਿ ਕੇ ਸਾਰੇ ਜਾਂਦੇ ਸੀ। ਹਮ, ਉਹ ਸਾਰੇ ਨੂੰ ਉਤਾਰ ਕੇ ਫਿਰ ਇੱਦਾਂ ਦੀ ਥਾਂ ਲੈ ਕੇ ਆਉਣਾ ਪੈਂਦਾ ਸੀ ਕਿ ਉਹ ਜਿੱਥੇ ਕਿ ਟ੍ਰੇਨ ਨਾ ਹੋਵੇ, ਮਤਲਬ ਸਾਈਡ 'ਤੇ ਲਾ ਕੇ। ਔਰ ਉਹ ਇੰਨੀ ਠੰਡ ਦੇ ਵਿੱਚ ਉੱਥੇ ਬੈਠਣਾ ਜਿਹੜਾ ਉਹਦੇ ਨਾਲ ਵੀ ਮੇਰੇ ਕਾਫੀ ਠੰਡ ਲੱਗ ਗਈ ਸੀ। ਹਾਂਜੀ ਤੇ ਪਹਿਲਾਂ ਆ ਕੇ ਥੋੜ੍ਹਾ ਹੋਇਆ ਕਿਉਂਕਿ ਬੰਬੇ ਜਿਹੜਾ ਸੀ ਗਰਮ, ਹਾਂਜੀ ਕਾਫੀ ਗਰਮ ਸੀ। yeah, ਤੇ ਉੱਥੇ ਹਮੇਸ਼ਾ ਹੀ ਜਿਹੜਾ ਆ ਪੱਖੇ ਚੱਲਦੇ ਰਹਿੰਦੇ, 12 ਮਹੀਨੇ ਪੱਖੇ ਚੱਲਦੇ। yeah, ਤੇ ਇੱਥੇ ਆ ਕੇ ਫਿਰ ਇੱਕਦਮ ਠੰਡ ਸੀ ਤੇ ਉਹਦੇ ਆਪਣਾ ਥੋੜ੍ਹਾ ਤਾਂ ਫਰਕ ਪਿਆ, ਲੇਕਿਨ ਫਿਰ ਵੀ ਇੰਨਾ ਨਹੀਂ ਕਿਉਂਕਿ ਮੈਂ ਪਹਿਲਾਂ ਰਹਿ ਚੁੱਕਾ। ਹਾਂਜੀ ਤੇ ਕੋਈ ਹੋਰ ਕੁਛ ਸੀਗਾ ਜਿਹੜਾ ਤੁਸੀਂ ਮੁਸ਼ਕਲ ਮਹਿਸੂਸ ਕੀਤਾ ਇੱਥੇ ਕੈਨੇਡਾ ਦੇ ਵਿੱਚ? ਹੋਰ ਕੁਛ ਸਵਾਲ ਜਿਹੜਾ ਤੁਸੀਂ ਮੁਸ਼ਕਲ ਤੁਹਾਨੂੰ ਲੱਗਾ ਇੱਥੇ ਕੈਨੇਡਾ ਦੇ ਵਿੱਚ? ਗਰੋਸਰੀਆਂ ਮਿਲ ਜਾਂਦੀਆਂ ਹੁੰਦੀਆਂ ਸੀਗੀਆਂ ਨਹੀਂ। ਪੰਜਾਬੀ ਖਾਣਾ? ਨਹੀਂ ਕਿਉਂਕਿ ਦੇਖੋ ਜਦੋਂ ਅਸੀਂ ਮਿਲਟਰੀ ਦੇ ਵਿੱਚ ਵੀ ਸੀ ਉਦੋਂ ਵੀ ਕਈ ਵਾਰੀ ਇੱਦਾਂ ਦਾ ਸਾਨੂੰ ਸਿਰਫ ਛੋਲੇ ਖਾ ਕੇ ਵੀ ਗੁਜ਼ਾਰਾ ਕਰਨਾ ਪੈਂਦਾ ਸੀ। ਸਿਰਫ ਗਰੇ ਮਤਲਬ ਜਿਹੜੇ ਪਿੰਡਾਂ 'ਚੋਂ ਆਉਂਦੇ ਆ ਨਾ, ਖਾਸ ਕਰਕੇ ਪਿੰਡਾਂ 'ਚੋਂ ਜਿਹੜੇ ਸਿੱਧੇ ਆਏ ਆ ਉਹਨਾਂ ਨੂੰ ਬਹੁਤ ਮੁਸ਼ਕਿਲ ਆਈ। ਹਾਂਜੀ ਕਿਉਂਕਿ ਉਹਨੇ ਬਾਹਰ ਦੇਖਿਆ ਨਹੀਂ ਹੁੰਦਾ। ਕਿਉਂਕਿ ਮੈਂ ਪਹਿਲਾਂ ਸਾਰਾ ਜਸਟ ਅਬਾਊਟ ਨਾਟ ਆਲ ਓਵਰ ਬਟ ਮੋਰ ਦੈਨ ਹਾਫ ਆਈ ਆਲਰੇਡੀ ਮੈਂ ਇੰਡੀਆ ਦੇ ਵਿੱਚ ਘੁੰਮ ਚੁੱਕਾ ਸੀ। ਹਾਂਜੀ ਇਸ ਕਰਕੇ ਮੇਰਾ ਜਿਹੜਾ ਮੈਨੂੰ ਇਹਦੇ 'ਚ ਕੋਈ ਮੁਸ਼ਕਿਲ ਨਹੀਂ ਲੱਗਾ। ਜਿਹੜੇ ਕੰਮ ਕਰਦੇ ਸੀ ਬਾਹਰ ਟਰੈਕ ਤੇ ਉਹ ਥੋੜਾ ਮੁਸ਼ਕਿਲ ਲੱਗਾ, ਇਸੇ ਕਰਕੇ ਮੈਂ ਅਪਲਾਈ ਕਰਦੇ ਜੁਆਇਨ। ਇੱਥੇ ਜਦੋਂ ਤੁਸੀਂ ਆਏ ਸੀ ਪਹਿਲੀ ਵਾਰੀ ਇੱਥੇ ਕੋਈ ਗੁਰਦੁਆਰਾ ਨਹੀਂ ਹੁੰਦਾ ਸੀ ਗੋਲਡਨ ਦੇ ਵਿੱਚ। ਉਦੋਂ ਇੱਥੇ ਕਮਿਊਨਿਟੀ ਕੀ ਕਰਦੀ ਸੀਗੀ ਜਦੋਂ ਸੋਚੇ ਪਾਠ ਕਰਨਾ ਹੋਵੇ ਕਿਸੇ ਨੇ? ਜਾਂ ਉਸ ਵੇਲੇ ਬੇਟਾ ਜਿਹੜੀ ਕਮਿਊਨਿਟੀ ਸੀ ਸਿਰਫ ਖਾਣਾ ਪੀਣਾ ਐਸ਼ ਕਰਦੀ ਇਹ ਸੀ। ਜਦੋਂ ਮੈਂ ਆ ਕੇ ਦੇਖਿਆ 78 ਦੇ ਵਿੱਚ ਮੈਂ ਆਇਆ, ਉਦੋਂ ਦੇਖਿਆ 5 ਦਿਨ ਕੰਮ ਕਰਦੇ ਸੀ। ਉਸ ਤੋਂ ਬਾਅਦ 2 ਦਿਨ ਬਿਲਕੁਲ ਫਰਾਈਡੇ ਨਾਈਟ ਔਰ ਥਰਸਡੇ ਕਦੇ ਅੱਜ ਇਸ ਦੇ ਘਰ, ਕਦੇ ਕੱਲ੍ਹ ਨੂੰ ਦੂਜੇ ਦੇ ਘਰ, ਇੱਦਾਂ ਇਕੱਠੇ ਹੋ ਕੇ ਫਰੈਂਡ ਰਹਿੰਦੇ ਸੀ ਔਰ ਇੰਜੋਏ ਕਰਦੇ ਸੀ, ਖਾਂਦੇ ਸੀ। ਔਰ ਇਹ ਲੋਕ ਜ਼ਿਆਦਾ ਸ਼ਰਾਬਾਂ ਪੀਂਦੇ ਤੇ ਜਿਹੜਾ ਕਿ ਆਪਣਾ ਉਹਦੇ ਵਿੱਚ ਕੰਟਰੋਲ ਸੀ। ਹਾਂਜੀ ਸੋ ਇਸ ਕਰਕੇ ਇਹ ਜਿਹੜਾ ਉਸ ਵੇਲੇ ਲੋਕ ਜਿਹੜੇ ਇੱਦਾਂ ਇੰਜੋਏ ਕਰਦੇ ਤੇ ਪਰ ਇੱਥੇ ਗੁਰਦੁਆਰੇ ਦਾ ਕੋਈ ਨਾਮ ਨਿਸ਼ਾਨ ਨਹੀਂ ਸੀ, ਕੋਈ ਇੱਥੇ ਮਤਲਬ ਗੁਰੂ ਦਾ ਨਾਂ ਹੀ ਨਾ, ਕੋਈ ਗੁਰਬਾਣੀ ਦਾ ਕੋਈ ਇੱਦਾਂ ਦਾ ਕੋਈ ਪ੍ਰੋਗਰਾਮ ਹੀ ਨਾ ਸੀ। ਸੋ ਜਦੋਂ ਮੈਂ 79 ਦੇ ਵਿੱਚ ਐਕਚੁਅਲੀ 78 ਦੇ ਐਂਡ ਦੇ ਵਿੱਚ ਮੈਨੂੰ ਮੇਰੋ ਵਿਕਸਨ ਲੇਡੀ ਜਿਹੜੀ ਆ ਉਹ ਮੈਂ ਤੁਹਾਨੂੰ ਫੋਟੋ ਵੀ ਦਿਖਾਈ ਆ ਤੇ ਉਹ 70 ਉਸ ਵੇਲੇ 99 ਈਅਰ ਓਲਡ ਸੀ ਉਹ 79 ਦੇ ਵਿੱਚ 78 ਦੇ ਵਿੱਚ। ਫਿਰ ਉਹ 3 ਸਾਲ 4 ਸਾਲ ਹੋਰ ਜੀ ਆ। ਫਿਰ ਉਹ ਤਕਰੀਬਨ 102 ਈਅਰਸ ਅਪਰੋਕਸੀਮੇਟਲੀ ਇੱਥੇ ਉਹ ਡੈਡ। ਹਾਂ ਤੇ ਉਸ ਵੇਲੇ ਫਿਰ ਉਹਨੇ ਮੈਨੂੰ ਪਹਿਲਾਂ ਜਦੋਂ ਅਸੀਂ ਇੱਧਰ ਗਏ ਜਾਂਦੇ ਸੀ ਤਾਂ ਉਹਨੇ ਦੇਖਿਆ ਆਪਣੀ ਵਿੰਡੋ ਤਾਂ ਨਹੀਂ ਮੈਨੂੰ ਦੇਖਿਆ ਟਰਬਨ ਮੈਂ ਤਾਂ ਕਿਉਂਕਿ ਇਸ ਸ਼ਹਿਰ ਦੇ ਵਿੱਚ ਕੋਈ ਵੀ ਪੱਗ ਬੰਨ੍ਹ ਕੇ ਕੋਈ ਕੰਮ 'ਤੇ ਨਾ ਜਾਂਦਾ, ਸਾਰੇ ਟੋਪੀਆਂ ਲੈ ਕੇ ਜਾਂਦੇ ਸੀ। ਤੇ 1-2 ਬੰਦੇ ਹੈਗੇ ਸੀ ਜਿਹਨੇ ਕੇਸ ਰੱਖੇ ਹੋਏ ਸੀ ਲੇਕਿਨ ਉਹ ਟੋਪੀ ਲੈਂਦੇ। ਇੱਕ ਬਲਿਹਾਰ ਸਿੰਘ ਸੀ ਖਰੋ ਤੇ ਇੱਕ ਸੁਰਿੰਦਰ ਸਿੰਘ ਸੀ। ਇਹ 2 ਬੰਦੇ ਸੀ ਉਸ ਵੇਲੇ ਕੇਸਾਧਾਰੀ ਲੇਕਿਨ ਇਹ ਟੋਪੀਆਂ ਲੈਂਦੇ। ਉਹਨਾਂ ਕੋਲ ਕੇਸ ਸੀਗੇ मेरे को केस थी और मैं अपनी पग दस्तार बनता ਸੀ पक्का। और इसी तरह मैं जब इंटरव्यू भी हुई है मैं इसी तरह टाई ला के पग बन के इसी तरह इंटरव्यू पे भी गया। और इसी तरह मैं CP रेल च और उस तो बाद प्लाईवुड प्लांट ਦੇ ਵਿੱਚ ਵੀ ਜਦੋਂ ਮੈਂ ਜਿਹੜਾ ਆਪਣੇ ਉੱਥੇ ਮੈਨੇ ਪਰਸਨਲ ਮੈਨੇਜਰ ਜਿਹੜਾ ਉਹ ਇੰਟਰਵਿਊ ਕਰਦਾ ਹੁੰਦਾ ਸੀ ਉਹਦੇ ਮੂਹਰੇ ਵੀ ਜਾਣਾ ਤਾਂ ਮੈਂ ਟਾਈ ਲਾ ਕੇ ਕਿਸੇ ਦਾ ਹੀ ਜਾਣਾ ਆਪਣੀ ਜੌਬ ਵਾਸਤੇ। ਉਹਦੇ ਨਾਲ ਮੈਨੂੰ ਇਹ 2-3 ਅੱਖਰ ਕਹਿਣੇ ਹਮੇਸ਼ਾ there is nothing new, try again, oh there is no job, that's it. So I was very comfortable, very cool mind and then this I spent 3.5 months, 3 and 1.5 months. So I tried and tried out, finally they decided.
ਜਿਹੜੇ ਉਹ ਬੰਦੇ ਟੋਪੀਆਂ ਲੈਂਦੇ ਸੀ ਉਹਨਾਂ ਨੇ ਇੱਦਾਂ ਡਰ ਸਕਿਆ ਸਾਨੂੰ ਲੋਕੀ ਫੜ ਕੇ ਸਾਡੇ ਨਾਲ ਕਰੂਗੇ ਜਦੋਂ ਅਸੀਂ ਨਹੀਂ ਉਹਨਾਂ ਅੰਦਰ ਲੱਗੂਗੇ। ਨਹੀਂ ਪਤਾ ਨਹੀਂ ਉਹਦੀ ਤਾਂ ਨਹੀਂ, ਹੋਰ ਬੰਦੇ ਬਹੁਤ ਸੀਗੇ ਜਿਹੜੇ ਕਹਿੰਦੇ ਤੈਨੂੰ ਜੌਬ ਨਹੀਂ ਮਿਲਣੀ, ਤੂੰ Job ਆਪਣੀ ਕੇਸ ਖਾਤਾ ਸੀ ਕਟਾ, mostly। ਦਾੜੀ ਕਟਾ, ਕੇਸ ਕਟਾ। ਤੇ ਮੈਂ ਕਿਹਾ ਤੁਸੀਂ ਚਾਹੇ ਕੁਛ ਵੀ ਹੋ ਜਾਏ, ਚਾਹੇ ਮੈਂ ਕੇਸ ਨਹੀਂ ਕਟਾਉਣੇ, ਉਹਨਾਂ ਮੈਂ ਕਟਾਏ ਆ। ਮੈਂ ਕਿਹਾ ਮੈਂ ਜੌਬ ਲੈਣੀ ਤਾਂ ਇੱਦਾਂ ਹੀ ਲੈਣੀ ਆ, ਨਹੀਂ ਤਾਂ ਜਿੰਨਾ ਚਿਰ ਮਰਜ਼ੀ ਵਿਹਲਾ ਦਾ ਹਾਂਜੀ ਨਹੀਂ ਮਿਲੂਗੀ, ਨਹੀਂ ਕੁਛ ਹੋਊਗਾ, ਮੈਂ ਵਾਪਸ ਚੱਲ ਜੂਗਾ ਬੰਦ। ਹਾਂਜੀ ਕਿਉਂਕਿ ਜੇ ਬੰਦਾ ਪਿੰਡੋਂ ਆਇਆ, ਕੋਈ ਜਿਹਦੇ ਕੋਲ ਕੋਈ ਹੋਰ ਕੋਈ ਕੰਮ ਨਹੀਂ ਹੈ, ਕੁਛ ਇਹੋ ਜਿਹਾ ਕੋਈ ਜੋਬ ਨਾ ਹੈ, ਮਤਲਬ ਜਾਂ ਉਹਦਾ ਕਾਰੋਬਾਰ ਨਾ ਹੈ, ਉਹ ਬੰਦਾ ਤਾਂ ਡਰਦਾ ਕੁਛ ਕਰਦੇ ਆ। ਕਿਉਂਕਿ ਜਿੰਨੇ ਬੰਦੇ ਸੀ ਪਹਿਲਾਂ ਇਹ ਨਹੀਂ ਡਰਦੇ ਮੁਤਾਬਕ ਹੀ ਆਪਣੇ ਕੇਸ ਕਟਾਏ ਆ, ਨਹੀਂ ਤਾਂ ਇੱਥੇ ਕੋਈ ਬੋਦਰੇਸ਼ਨ ਮੈਨੂੰ ਵੀ ਹੋਈ ਆ। ਮੈਂ ਪੋਸਟ ਆਫਿਸ ਦੇ ਵਿੱਚ ਮੇਲ ਦੇਖਣ ਜਾਂਦਾ ਸੀ, ਔਰ ਮੇਰਾ ਪੱਕਾ ਸੀ ਸੈਟਰਡੇ ਸੰਡੇ ਮੈਂ ਟਾਈ ਲਾ ਕੇ ਰੱਖਦਾ ਸੀ, ਪੱਗ ਬੰਨ੍ਹ ਕੇ ਰੱਖਦਾ ਸੀ। ਜਦੋਂ ਮੈਂ ਆਪਣੀ ਮੇਲ ਦੇਖਣ ਜਾਂਦਾ ਸੀ, ਇੱਕ ਵਾਰ ਅਸੀਂ ਗਏ ਤਕਰੀਬਨ 10 ਵਜੇ ਹੋਣੇ, ਤੇ ਦੋ ਗੋਰੇ ਬੜੇ ਮੇਰੇ ਨਾਲ ਵੀ ਗੱਟ ਪਰ ਉੱਚੇ, ਹੁਣ ਤਾਂ ਮੈਂ ਕਾਫੀ ਸ਼ਰਿੰਕ ਕਰ ਗਈ, ਲੇਕਿਨ ਆਈ ਵਾਜ਼ 5'10", ਆਈ ਵਾਜ਼ ਸਟਰੋਂਗ ਟੂ। ਪਰ ਉਹ ਮੈਨੂੰ ਦੂਰੋਂ ਦੇਖ ਕੇ ਕਹਿਣ ਲੱਗਾ, ਹੇ ਹਿੰਦੂ। I said, oh Mr. come on, I will let you know, I am not Hindu, I am Sikh, come on, I will let you know। ਉਹ ਆਏ ਪਹਿਲਾਂ ਇੱਦਾਂ ਕਰਦੇ ਆਏ ਮੇਰੇ ਮੋਹਰੇ, ਲੇਕਿਨ ਜਦ ਮੈਂ ਆਪਣੀ ਜੇਬਾਂ 'ਚ ਹੱਥ ਪਾਇਆ ਤਾਂ ਇੱਦਾਂ ਹੀ ਆਰਾਮ ਨਾਲ ਮੈਂ ਖੜਾ ਆ ਕੇ 10 ਫੁੱਟ ਤੇ ਖੜ ਗਿਆ। ਉਹ ਕਹਿੰਦੀ ਇਹ ਤਾਂ ਡਰਦਾ ਨਹੀਂ ਹੈ। ਮੈਂ ਖੜਾ ਰਿਹਾ ਫਿਰ ਮੈਂ ਦੱਸਿਆ, ਮੈਂ ਕਿਹਾ ਮੈਂ ਆਈ ਬਿਲੋਂਗ ਟੂ ਸਿੱਖ ਕਮਿਊਨਿਟੀ ਐਂਡ ਆਈ ਐਮ ਨਾਟ ਹਿੰਦੂ, there is a lot of difference between Hindu and Sikh, so they don't have choice any. Then they went back, oh Hindu, then we went in the restaurant. That's good. That was what I don't give down to people. Yeah. There are a lot of people, sometimes in the mill too. Yeah, Anji. These people, they told me, oh, you are all community in the Donald Mills, you go there and we can give you letter. I said no, I will not go there. Yeah. I will get job here. Anji. Doesn't matter how long. So kindly they gave me. ਤੇ ਤੁਸੀਂ ਜਿਹੜੀ ਫਿਰ ਗੋਲਡਨ ਕਮਿਊਨਿਟੀ ਸੀ, ਜਿਹੜੇ ਲਾਇਰ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਬਹਿ ਗਿਆ ਸੀ ਜਿਹੜੇ ਸਾਰੇ ਪੰਜਾਬੀ ਆ ਉਹਨਾਂ ਨੂੰ ਇਕੱਲੀ ਮਿਲਾਂ ਦੇ ਵਿੱਚ ਕੰਮ ਕਰਨਾ ਚਾਹੀਦਾ ਹੈ ਨਾ। ਸੋ ਉਹ ਸਾਨੂੰ ਇੱਦਾਂ ਸਮਝਦੇ ਸੀ ਕਿ ਸਿਰਫ ਲੰਬਰ ਮਿਲ ਜਿਹੜੀ ਆ ਉੱਥੇ ਲੰਬਰ ਹੈਵੀ ਹੁੰਦਾ ਆ, ਉਹਨਾਂ ਤੋਂ ਹੈਵੀ ਕੰਮ ਕਰਾਓ ਉੱਥੇ ਸਾਰਾ। ਇੱਥੇ ਸਿਰਫ 3-4 ਬੰਦੇ ਸੀ ਜਿਹੜੇ ਪਲਾਈਵੁੱਡ ਦੇ ਵਿੱਚ ਸੀ, ਬਾਕੀ ਪੂਰਾ ਟਾਊਨ ਉੱਥੇ ਡਾਊਨ ਮਿਲ ਕੰਮ ਕਰਦਾ। ਇੱਕ ਮਨਿਆਸ ਫੈਮਿਲੀ ਸੀ, ਉਹ ਮਨਿਆਸ ਸਰੈਣ ਸਿੰਘ ਮਨਿਆਸ ਐਂਡ ਹਿਜ਼ ਸਨ ਗੁਰਮੀਤ ਸਿੰਘ ਮਨਿਆਸ, ਦੋ ਉਹ ਸੀ, ਤੇ ਤੀਸਰਾ ਸੀ ਸੁਰਿੰਦਰ ਸਿੰਘ ਪਰਿਹਾਰ ਐਂਡ ਚੌਥਾ ਫਿਰ ਮੈਂ ਲੱਗਿਆ, ਮੇਰਾ ਬ੍ਰਦਰ ਲੱਗਾ, ਉਹ ਇੰਗਲੈਂਡ ਤੋਂ ਆ ਗਿਆ ਸੀ। ਬਸ ਅਸੀਂ ਕੰਮ ਕਰਦੇ ਸੀ, ਉਨਾ ਚਿਰ ਹੋਰ ਕੋਈ ਨਹੀਂ ਲੱਗਾ। ਉਸ ਤੋਂ ਬਾਅਦ ਫਿਰ ਜਦੋਂ ਡਾਊਨ ਮਿਲ ਬੰਦ ਹੋ ਗਈ, ਫਿਰ ਉਹਨੇ ਥੋੜ੍ਹੇ ਬੰਦੇ ਇੱਥੇ ਰੱਖ ਲਿਆ, ਥੋੜ੍ਹੇ ਹੋਰ ਉੱਧਰ ਕਿਤੇ ਭੇਜ ਦਿੱਤੇ, ਇਸ ਤਰ੍ਹਾਂ ਹੋਇਆ। ਸੋ ਉਹ ਲਾੜੀ ਉਹ ਗੁਰਦੁਆਰੇ ਦੀ ਗੱਲ ਜਿਹੜੀ ਗਾਂ ਵਿੱਚ ਹੀ ਰਹਿ ਗਈ। ਉਹ ਫਿਰ ਮੇਵਲ ਵਿਕਸਨ ਨੇ ਦੱਸਿਆ ਵੀ ਸਾਡੇ ਇੱਥੇ ਬੰਦੇ ਹੁੰਦੇ ਸੀ, ਪਹਿਲਾਂ ਸਰਦਾਰ ਹੁੰਦੇ ਸੀ, ਕਿਉਂਕਿ ਉਹ ਬਹੁਤ ਛੋਟੀ ਲੜਕੀ ਆਈ ਸੀ ਉਸ ਵੇਲੇ ਇੰਗਲੈਂਡ ਤੋਂ, ਉਹਨੂੰ ਸਾਰਾ ਚੇਤਾ ਸੀਗਾ ਉਸ ਵੇਲੇ। ਉਹਨੂੰ ਬਹੁਤ ਗੱਲਾਂ ਦੱਸੀਆਂ, ਉਹਨੂੰ ਜਗ੍ਹਾ ਵੀ ਦੱਸੀ ਕਿੱਥੇ ਸਾਡਾ ਟੈਂਪਲ ਹੁੰਦਾ ਸੀ, ਅਤੇ ਉਹ ਕਿੱਦਾਂ ਦੇ ਬੰਦੇ ਹੁੰਦੇ ਸੀ, ਬੜੇ ਤਕੜੇ ਹੁੰਦੇ ਸੀ, ਗਵਰਨਮੈਨ ਹੁੰਦੇ ਸੀ, ਇੱਦਾਂ ਸਾਰਾ ਉਹਨੂੰ ਸਾਰਾ ਦੱਸਿਆ। ਜਿਹੜੇ ਪਹਿਲਾਂ ਪੰਜਾਬੀ ਆਏ ਸੀ 1950 ਤੋਂ ਪਹਿਲਾਂ। ਹਾਂਜੀ, ਫਿਰ ਉਹਨੇ ਦੱਸਿਆ ਵੀ ਇੱਦਾਂ ਪਹਿਲਾਂ 1926 ਦੇ ਵਿੱਚ ਅੱਗ ਲੱਗੀ ਸੀ, ਉਹ ਥੋੜ੍ਹੀ ਲੱਗੀ ਸੀ, ਫਿਰ ਉਹ ਤੋਂ ਬਾਅਦ ਉਹਨੇ ਫਿਰ ਥੋੜ੍ਹੇ ਚਿਰ ਤੋਂ ਛੇਤੀ ਤਿਆਰ ਕਰਕੇ ਫਿਰ ਦੁਬਾਰਾ ਉਹਨੂੰ ਚਲਾ ਦਿੱਤੀ ਸੀ। ਉਹ ਤੋਂ ਬਾਅਦ 1927 ਦੇ ਵਿੱਚ ਵੈਰੀ ਬਿਗ ਫਾਇਰ, ਕਿਉਂਕਿ ਉਹ ਬੋਸ਼ੀ ਜਿਹੜਾ ਤਾਂ ਬਹੁਤ ਦੂਰ ਤਾਈਂ ਸੜ ਗਿਆ ਸੀ ਦਰਿਆ ਤੋਂ ਪਾਰ, ਅਤੇ ਉਸ ਤੋਂ ਬਾਅਦ ਮਿਲ ਜਿਹੜੀ ਸੀ ਉਹ ਸੜ ਗਈ ਸੀ, ਫਿਰ ਉਹ ਸਰਵਾਈਵ ਨਹੀਂ ਕਰ ਸਕੇ, ਅਤੇ ਫਿਰ ਉਹ ਦੁਬਾਰਾ ਚਲਾ ਨਹੀਂ ਸਕੇ। ਅਤੇ ਉਸ ਵੇਲੇ ਜਿਹੜੇ ਬੰਦੇ ਸੀ ਉਹ ਤਕਰੀਬਨ ਸਾਰੇ ਬੰਦੇ ਵੈਸਟ ਕੋਸਟ ਨੂੰ ਮੂਵ ਹੋ ਗਏ ਸੀ, ਕੁਛ ਕੈਲਗਰੀ ਐਲੀਮੈਂਟ ਚਲੇ ਗਏ ਸੀ, ਲੇਕਿਨ ਉਸ ਵੇਲੇ
1927 ਤੋਂ ਬਾਅਦ ਸਿਰਫ ਇੱਕ ਬੰਦਾ ਸੀ ਜਿਹਨੇ ਕਿ ਇੱਥੇ ਦੀ ਕੈਨੇਡੀਅਨ ਗਰਲ ਦੇ ਨਾਲ ਸ਼ਾਦੀ ਕੀਤੀ ਹੋਈ ਸੀ। ਉਹ 1930 ਤੱਕ ਇੱਥੇ ਰਿਹਾ। ਉਸ ਤੋਂ ਬਾਅਦ ਉਹ ਵੀ ਚਲੇ ਗਏ। ਉਹਦਾ ਨਾਮ ਕੀ ਸੀ ਤੁਹਾਨੂੰ ਪਤਾ? ਨਾਂ ਤਾਂ ਮੈਨੂੰ ਯਾਦ ਨਹੀਂ, ਕਿਤੇ ਮਿਲ ਜਾਣਾ। ਤੇ ਉਹ ਸੀ ਤੇ ਉਹ 1930 ਵਿੱਚ ਇੱਥੇ ਮੂਵ ਹੋ ਗਏ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ 79 ਦੇ ਵਿੱਚ ਜਦੋਂ ਇਹ ਸਾਰੀ ਗੱਲ ਫੈਲਾਤੀ, ਫਿਰ ਉਹ ਤੋਂ ਬਾਅਦ ਮੈਂ ਕੁਛ ਬੰਦਿਆਂ ਨਾਲ ਗੱਲ ਕੀਤੀ ਜਿਹੜੇ ਇੱਥੇ ਪੁਰਾਣੇ ਜੀ, ਗੁਰਦਿਆਲ ਸਿੰਘ ਧਾਮੀ, ਸਰਵਨ ਸਿੰਘ ਮਨਹਾਸ, ਇੱਕ ਬਲਵੰਤ ਸਿੰਘ ਧਾਲੀਵਾਲ ਅਤੇ ਗਿਆਨ ਸਿੰਘ ਵਿਰਕ ਅਤੇ ਪਾਕਰ ਸਿੰਘ ਖੁੰਖੁਨ ਔਰ ਇੱਕ ਦੋ ਬੰਦੇ ਹੋਰ ਸੀ। ਅਤੇ ਅਸੀਂ 8 ਜਣੇ ਸੀ ਉਸ ਵੇਲੇ ਟੋਟਲ, ਜਿਨ੍ਹਾਂ ਦੇ ਨਾਲ ਮੈਂ ਬੈਠ ਕੇ ਗੱਲਬਾਤ ਕੀਤੀ। ਤੁਸੀਂ ਰਿਸਰਚ ਗੋਲਡਨ ਦੀ ਕੀਤੀ? ਹਾਂ, ਗੋਲਡਨ ਦੇ ਗੁਰਦੁਆਰੇ ਵਾਸਤੇ ਉਹ ਸਾਰਾ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਉਸ ਵੇਲੇ ਜੀ ਦੱਸਿਆ ਅਤੇ ਸਾਨੂੰ ਆਪਣਾ ਗੁਰਦੁਆਰਾ ਬਣਾਉਣਾ ਚਾਹੀਦਾ। ਉਸ ਵੇਲੇ ਰੇ ਹੁੰਡਲ ਸੀ, ਉਹ ਵੀ ਵੈਨਕੂਵਰ ਸਾਈਡ ਤੋਂ ਇੱਥੇ ਆਇਆ ਸੀ। ਅਤੇ ਰੇ ਹੁੰਡਲ ਜਿਹੜਾ ਉਹ ਰਹਿੰਦਾ ਸੀ 14 ਸਟਰੀਟ ਦੇ ਵਿੱਚ ਗਿਆਨ ਵਿਰਕ ਦੀ ਬੇਸਮੈਂਟ ਦੇ ਵਿੱਚ, ਅਤੇ ਉੱਥੇ ਰਹਿੰਦੇ ਸੀ। ਉੱਥੇ ਵੀ ਅਸੀਂ ਇਹ 7 ਬੰਦੇ ਇਕੱਠੇ ਹੋਏ। ਉੱਥੇ ਵਿਚਾਰ ਕੀਤਾ ਵੀ ਸਾਨੂੰ ਗੁਰਦੁਆਰਾ ਬਣਾਉਣਾ ਚਾਹੀਦਾ। ਤਾਂ ਫਿਰ ਉੱਥੇ ਸਾਰਿਆਂ ਤੋਂ ਪਹਿਲਾਂ ਉਸ ਵੇਲੇ $15 ਸਾਰਿਆਂ ਨੇ ਆਪਣੀ ਆਪਣੀ ਜੇਬ 'ਚੋਂ ਕੱਢੇ, ਉਸ ਵੇਲੇ ਇੱਥੇ ਇਕੱਠੇ ਕੀਤੇ। ਅਤੇ ਉਸ ਵੇਲੇ ਇਹ ਪੜ੍ਹਨ ਕੀਤਾ ਵੀ ਹਾਂ ਇਹ ਗੁਰਦੁਆਰਾ ਜ਼ਰੂਰ ਬਣਾਵਾਂਗੇ, ਲੇਕਿਨ ਇਹਦੇ ਲਈ ਲੈਟਰ ਲਿਖੋ। ਉਹਨਾਂ 'ਚੋਂ ਕਿਸੇ ਨੇ ਲੈਟਰ ਨਹੀਂ ਲਿਖਿਆ। ਫਿਰ ਮੈਨੂੰ ਕਿਹਾ, ਮੈਂ ਕਿਹਾ ਮੈਂ ਲਿਖੂੰਗਾ। ਫਿਰ ਮੈਂ ਉਸ ਵੇਲੇ ਕੋਈ ਵੀ ਕਾਪੀ ਰਾਈਟਰ ਨਹੀਂ ਹੁੰਦੀ ਸੀ, ਕੋਈ ਦੂਜਾ ਨਹੀਂ ਸੀ। ਮੈਂ ਹੱਥ ਨਾਲ ਲੈਟਰ ਲਿਖਿਆ, ਸਾਰੀ ਕਮਿਊਨਿਟੀ ਨੂੰ ਬੇਨਤੀ ਕੀਤੀ ਕਿ ਅਸੀਂ ਸਨੋਕਿੰਗ ਕੈਸਲ ਵਿੱਚ ਇੱਕ ਹਾਊਸ ਸੀ, ਉਹਦੇ ਵਿੱਚ ਇਕੱਠੇ ਹੋਈਏ। ਅਤੇ ਉੱਥੇ ਸਾਰਿਆਂ ਨੂੰ ਅਸੀਂ ਡੇਟ ਪਾ ਕੇ ਉਹ ਲੈਟਰ 3 ਲੈਟਰ ਮੈਂ ਲਿਖੇ ਸੇਮ। ਇੱਕ IGA ਫੂਡ ਸਟੋਰ ਦੇ ਡੋਰ ਦੇ ਨਾਲ ਲਾਇਆ, ਇੱਕ ਪੋਸਟ ਆਫਿਸ ਦੇ ਡੋਰ ਦੇ ਨਾਲ ਲਗਾਇਆ, ਇੱਕ ਓਵਰੇਵਿਟੀ ਫੂਡ ਸਟੋਰ ਦੇ ਡੋਰ ਦੇ ਨਾਲ ਲਗਾਇਆ, ਕਿਉਂਕਿ ਆਪਣੀ ਕਮੇਟੀ ਨਾਲ ਉੱਥੇ ਜਾਂਦੀ ਸੀ, ਉਹ ਸਾਰੇ ਪੜ੍ਹ ਸਕਦੇ ਸੀ। ਪੰਜਾਬੀ ਦੇ ਵਿੱਚ ਮੈਂ ਉਹ ਲੈਟਰ ਲਿਖਿਆ ਸੀ ਕਿ ਆਓ ਸਾਰੇ ਇਕੱਠੇ ਹੋਈਏ ਅਤੇ ਗੁਰਦੁਆਰਾ ਸਾਹਿਬ ਲਈ ਸੋਚੀਏ ਅਤੇ ਗੁਰਦੁਆਰਾ ਸਾਹਿਬ ਬਣਾਈਏ। ਕਿਹੜੇ ਸਾਲ ਸੀ ਆਹ ਗੱਲ? ਇਹ 79 ਦੀ ਗੱਲ ਹੈ ਔਰ ਸ਼ੁਰੂ ਦੀ ਗੱਲ ਹੈ 79। ਉਸ ਤੋਂ ਬਾਅਦ ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਇੱਥੇ ਉਹਨਾਂ ਚਿਰ ਅਸੀਂ ਹੋਰ ਮਤਲਬ ਕੁਛ ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਆ ਕੇ ਕਿਸੇ ਤਰ੍ਹਾਂ ਇੱਥੇ ਕੋਈ ਵੱਡਾ ਪ੍ਰੋਗਰਾਮ ਕਰ ਲਈਏ। ਸੋ ਉਸ ਵੇਲੇ ਤਾਂ ਹੈ ਨਹੀਂ ਸੀ, ਗੁਰੂ ਮਹਾਰਾਜ ਦਾ ਵੀ ਕੋਈ ਵੀ ਇੱਥੇ ਕੋਈ ਸਿਸਟਮ ਨਹੀਂ ਸੀ। ਫਿਰ ਅਸੀਂ ਮੇਰੇ ਵਾਕਫ ਸੀ ਕੈਮਲੂਸ ਤੋਂ, ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਉਹ ਬੰਦੇ ਆਏ ਨਾਲ। ਉਹ ਮਹਾਰਾਜ ਜਾ ਕੇ ਇੱਥੇ ਫਿਰ ਅਸੀਂ ਅਖੰਡ ਪਾਠ ਕਰਾਇਆ ਔਰ ਉਹਦੀ ਫੋਟੋ ਵੀ ਇੱਥੇ ਲੱਗੀ। ਅਤੇ ਉਹ ਪਹਿਲੀ ਫੋਟੋ ਆ ਜਿਹੜੀ ਕਿ ਸਾਡੀ ਇਕੱਠਿਆਂ ਦੀ ਗੈਦਰ ਹੋ ਕੇ ਇੱਥੇ ਵਿਸਾਖੀ ਮਨਾਈ। ਲੇਕਿਨ ਉਸ ਤੋਂ ਪਹਿਲਾਂ ਜਿਹੜੀ ਟਾਊਨ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਪਾਸ ਕੀਤਾ ਗਿਆ ਕਿ ਗੁਰਦੁਆਰਾ ਸਾਹਿਬ ਬਣਾਉਣਾ ਚਾਹੀਦਾ। ਉਹ ਕਿਹੜੇ ਸਾਲ? ਉਸੇ ਸੀ 79 ਦੇ ਸ਼ੁਰੂ ਦੇ ਵਿੱਚ। ਉਸ ਤੋਂ ਬਾਅਦ ਉਹ ਮੀਟਿੰਗ ਦੇ ਵਿੱਚ ਗੁਰਦੁਆਰਾ ਸਾਹਿਬ ਹਾਂ ਪਾਸ ਕਰ ਦਿੱਤਾ ਸਾਰਿਆਂ ਨੂੰ ਬਣਾਉਣਾ ਚਾਹੀਦਾ। ਫਿਰ ਕਹਿੰਦੇ ਨਾਮ ਰੱਖੋ। ਅਗਰ ਜਦੋਂ ਨਾਮ ਰੱਖਣ ਲੱਗੇ ਤਾਂ ਇੱਕ ਬੰਦਾ ਸੀ, ਜੇ ਮੈਂ ਹੁਣ ਨਾਮ ਲਵਾਂ ਤਾਂ ਫਿਰ ਉਸ ਦੀ ਬੇਇੱਜ਼ਤੀ ਹੁੰਦੀ ਹੈ, ਸੋ ਇਸ ਕਰਕੇ ਮੈਂ ਨਾਮ ਨਹੀਂ ਲੈਂਦਾ। ਅਤੇ ਉਹ ਬੰਦਾ ਉੱਠ ਕੇ ਕਹਿੰਦਾ, ਜੇ ਅਜੇ ਬੱਚਾ ਹੋਇਆ ਨਹੀਂ ਉਹਦਾ ਨਾਂ ਤੁਸੀਂ ਪਹਿਲਾਂ ਹੀ ਕਿੱਦਾਂ ਰੱਖ ਦਿਓਗੇ? ਉਹਦਾ ਮਤਲਬ ਸੀ ਵੀ ਗੁਰਦੁਆਰਾ ਬਣਿਆ ਨਹੀਂ, ਤੁਸੀਂ ਨਾਂ ਕਿੱਦਾਂ ਪਹਿਲਾਂ ਰੱਖ ਦਿਓਗੇ? ਉਸ ਨੂੰ ਇਹ ਨਹੀਂ ਸੀ ਪਤਾ, ਕਿਉਂਕਿ ਉਹਦਾ ਨਾਂ ਕਦੇ ਗੁਰਦੁਆਰਿਆਂ ਦਾ ਰਿਹਾ ਕੋਈ ਅੱਗੇ ਪਿੱਛੇ ਨਾ ਸਿੱਖੀ ਦੇ ਵਿੱਚ ਹੈ ਸੀ, ਉਹਦਾ ਨਾ ਸਿੱਖੀ ਸਰੂਪ ਸੀ, ਲੇਕਿਨ ਉਹ ਲੱਤ ਪੜਾਉਣ ਵਾਲਾ ਬੰਦਾ ਸੀ। ਅਤੇ ਉਸਨੇ ਕਿਹਾ ਨਹੀਂ ਜੀ, ਬੱਚਾ ਨਹੀਂ ਹੋਇਆ ਤਾਂ ਤੁਸੀਂ ਪਹਿਲਾਂ ਹੀ ਕਿੱਦਾਂ ਬੱਚੇ ਦਾ ਨਾਂ ਰੱਖ ਦਿਓਗੇ? ਫਿਰ ਉਸ ਨੂੰ ਸਮਝਾਇਆ ਕਿ ਕਾਗਜ਼ੀ ਕਾਰਵਾਈ ਕਰਨ ਵਾਸਤੇ, ਪੇਪਰ ਵਰਕ ਕਰਨ ਵਾਸਤੇ ਸਾਨੂੰ ਨਾਂ ਰੱਖਣਾ ਪੈਣਾ, ਉਸ ਲਈ ਪਰਮਿਸ਼ਨ ਲੈਣੀ ਪੈਣੀ ਆ ਟਾਊਨ ਤੋਂ ਵੀ, ਗਵਰਨਮੈਂਟ ਤੋਂ ਵੀ। ਉਹ ਸਾਰਾ ਸਾਨੂੰ ਉਹਦੇ ਲਈ ਅਪਲਾਈ ਕਰਨਾ ਪੈਣਾ, ਇਸ ਕਰਕੇ ਸਾਡਾ ਜਿਹੜਾ ਨਾਂ ਆ ਰੱਖਣਾ ਬਹੁਤ ਜ਼ਰੂਰੀ ਹੈ। ਤਾਂ ਜਾ ਕੇ ਫਿਰ ਉੱਥੇ ਨਾਂ ਰੱਖਿਆ ਗਿਆ। ਸੋ ਇਹ ਸੀ ਸਾਡੀ ਪਹਿਲੀ ਪ੍ਰੋਗਰੈਸ। ਉਹ ਰੱਖਿਆ ਜਿਹੜਾ ਸਿੱਖ ਕਲਚਰਲ ਸੁਸਾਇਟੀ ਆ? ਹਾਂਜੀ, ਪਹਿਲਾਂ ਸਿੱਖ ਕਲਚਰਲ ਸੁਸਾਇਟੀ ਰੱਖਿਆ ਔਰ ਉਸ ਤੋਂ ਬਾਅਦ ਫਿਰ ਇਹ ਗੋਲਡਨ ਟੈਂਪਲ ਰੱਖਿਆ।
क्योंकि टैंपल के हिसाब नाल सोसाइटी का नाम जोड़ा से वो आउंदा नहीं सी, क्योंकि सोसाइटी के नाम के बहुत काम करने करते, ਹਾਂਜੀ सो इस करके सोसाइटी का नाम रखा गया। उस तो बाद ही फिर टैंपल का नाम रखा गया। उस तो बाद फिर कलैक्शन शुरू हुई और बहुत जाके सारे ने तकरीबन पार्टियां बन के असी कलैक्शन विक्टोरिया टाइम भी की, वैनकूवर भी की, इधर एडमिंटन कैलगरी भी की। सो आत्मा सिंह संधर ये भी पार्टी लैके गए एडमिंटन, असी भी एडमिंटन गए। ਹਾਂਜੀ सो इसी तरह बहुत ही जाके असं कलैक्शन करके उस वेले ਜਿਹੜੇ ਆ ਪਲਾਈਵੁੱਡ ਦੇ ਬੰਦੇ ਸੀ ਹਾਂਜੀ। ਉਹਨੇ ਓਵਰ ਟਾਈਮ ਲਾ ਕੇ ਪੂਰਾ ਫ੍ਰੀ ਪਲਾਈਵੁੱਡ ਇੱਥੇ ਜਿੰਨਾ ਵੀ ਲੱਗਾ ਉਹ ਸਾਰਾ ਫ੍ਰੀ ਓਵਰ ਟਾਈਮ ਲਾ ਕੇ ਮਿਲ ਤੋਂ ਵਾਪਸ ਮਤਲਬ ਅਸੀਂ ਫ੍ਰੀ ਲਿਆ, ਉਹਦੇ ਕੋਈ ਪੇ ਨਹੀਂ ਕੀਤਾ। ਸੋ ਇਸੇ ਤਰ੍ਹਾਂ ਜਿੰਨਾ ਲੰਬਰ ਲੱਗਾ ਇੱਥੇ ਉਹ ਵੀ ਫ੍ਰੀ ਲੱਗਾ, ਕਿਉਂਕਿ ਜਿੰਨੇ ਸਾਰੇ ਟਾਊਨ ਸਾਡਾ ਕੰਮ ਕਰਦਾ ਸੀ ਲੰਬਰ ਮਿਲ ਦੇ ਵਿੱਚ ਉਹਨੇ ਓਵਰ ਟਾਈਮ ਲਾ ਕੇ ਉਹ ਸਾਰਾ ਮਿਲਦਾ ਉੱਥੇ ਪੇ ਵੀ ਕੀਤਾ, ਤੇ ਇਸ ਕਰਕੇ ਫ੍ਰੀ ਸਾਨੂੰ ਇੱਥੇ ਮਿਲਿਆ। ਸੋ ਇਸ ਤਰ੍ਹਾਂ ਦੀ ਕਹਾਣੀ ਆ, ਸਾਰਿਆਂ ਨੇ ਬਹੁਤ ਕੰਮ ਕੀਤਾ ਔਰ ਕੁਛ ਨਾਮ ਆ ਜਿਹੜੇ ਕਿ ਜਿਹਨੇ ਬਹੁਤ ਜ਼ਿਆਦਾ ਕੰਮ ਕੀਤਾ, ਬਾਕੀ ਸਾਰਾ ਟਾਊਨ ਕੰਮ ਕਰਦਾ ਸੀ ਤੇ ਉਹ ਵੀ ਦੱਸਣਯੋਗ ਹੈ। ਤੇ ਹਾਂਜੀ ਤੁਸੀਂ ਕਹਿੰਦੇ ਸੀ ਤੁਸੀਂ 1977 ਚ ਆਏ ਸੀ। no 78 ਦੇ ਮਾਰਚ 28 ਤੁਸੀਂ 78 ਚ ਆਏ ਸੀ, ਫਿਰ ਨੈਕਸਟ ਸਾਲ ਤੁਸੀਂ ਗਿਆਨ ਆਪੇ ਆ ਜਾਓ ਗੁਰਦੁਆਰਾ ਬਣਾਈਏ। ਹਾਂਜੀ ਹਾਂਜੀ ਐਕਚੁਅਲੀ ਉਹ ਐਂਡ 78 ਦੇ ਵਿੱਚ ਹੀ ਸ਼ੁਰੂ ਹੋ ਗਈ ਸੀ ਗੱਲ, ਮੈਨੂੰ ਦੱਸਿਆ ਸੀ ਉਹ, ਤੇ ਲੇਕਿਨ ਫੋਟੋ ਮੈਂ ਜਿਹੜੀ ਉਸ ਲੇਡੀ ਦੀ ਲਈ ਆ ਉਹ ਲਈ ਸੀ 79। ਸੋ ਉਦੋਂ ਉਹਦੀ ਇੰਟਰਵਿਊ ਵੀ ਕੀਤੀ ਸੀ ਅਸੀਂ, ਇਹ ਸਾਰਾ ਹਾਂਜੀ ਤੁਸੀਂ ਕਿੰਨੇ ਸਾਲ ਕਿਹੜੇ ਸਾਲ ਤੁਹਾਡੇ ਨਿਆਣੇ ਆਏ ਇੱਥੇ ਨਾ ਕੈਨੇਡਾ ਦੇ ਜਿਹੜੇ ਤੁਹਾਡੇ ਨਿਆਣੇ ਇੰਡੀਆ ਸੀ? ਮੇਰੇ ਬੱਚੇ ਜਿਹੜੇ ਆ ਉਹ 87 ਦੇ ਵਿੱਚ। 87 ਦੇ ਵਿੱਚ? ਓਕੇ। ਉਹ ਸਾਰੇ ਇੱਥੇ ਗੋਲਡਨ ਰਹਿੰਦੇ ਆ ਜੋ ਹੋਰ ਸ਼ਹਿਰਾਂ ਨਾਲ? ਨਹੀਂ, ਸਾਰੇ ਕੈਲਗਰੀ ਆ, ਇੱਕ ਇੱਥੇ ਗੋਲਡਨ। ਓਕੇ। ਮੇਰੀ ਬੇਟੀ ਹੈ ਇੱਥੇ, ਉਹ ਗੋਲਡਨ। ਓਕੇ। ਔਰ ਉਹ ਫਸਟ ਲੇਡੀ ਜਿਹੜੀ ਹੈ ਇੱਥੇ ਕੌਂਸਲ ਦੇ ਵਿੱਚ ਵੀ ਜਾ ਚੁੱਕੀ ਹੈ। ਇੱਕ ਟਰਮ ਉਹ ਪੂਰੀ ਓਕੇ। ਉਸ ਤੋਂ ਬਾਅਦ ਮੈਂ ਐਜੂਕੇਸ਼ਨ ਦਿੱਤੀ ਉਹਨਾਂ ਨੂੰ ਔਰ ਉਸ ਨੂੰ ਐਰੋਪਲੇਨ ਦਾ ਵੀ ਕੋਰਸ ਕਰਾਇਆ ਇੱਥੇ ਫਲਾਈਟ ਦਾ। ਹਾਂਜੀ। ਤੇ ਲੇਕਿਨ ਵਿੰਟਰ ਹੋਣ ਕਰਕੇ ਫਿਰ ਉਹ ਟੈਸਟ ਨਹੀਂ ਦੇ ਸਕੇ, ਲੇਕਿਨ ਉਹ ਇਕੱਲੀ ਫਲਾਈਂਗ ਕਰਦੀ ਰਹੀ, ਉਡਾਉਂਦੀ ਰਹੀ, ਸਾਰੇ ਘੁੰਮਦੀ ਰਹੀ ਉੱਪਰ ਵੈਲੀ 'ਚ ਜਿੱਧਰ ਉਹਨੂੰ ਆਰਡਰ ਮਿਲਦਾ ਸੀ। ਸੋ ਉਹਦਾ ਟੈਸਟ ਹੋਣਾ ਸੀ ਇਨਵਰਮੇਅਰ, ਲੇਕਿਨ ਫਰੀਜ਼ ਹੋ ਗਿਆ ਸਾਰਾ ਕੰਮ, ਉਹ ਕੰਪਨੀ ਬੰਦ ਕਰ ਦਿੱਤਾ, ਕਹਿੰਦੇ ਨੈਕਸਟ ਸਮਰ ਦੇ ਵਿੱਚ ਚੱਲੂਗਾ। ਸੋ ਉਦੋਂ ਤਾਂ ਇਹਨੇ ਆਪਣਾ ਮਾਈਂਡ ਚੇਂਜ ਕਰ ਲਿਆ। ਸੋ ਉਹ ਟੈਸਟ ਤੋਂ ਰਹਿ ਗਏ, ਔਰ ਜਿੱਦਣ ਟੈਸਟ ਸੀ ਉਦੋਂ ਸਾਰਾ ਫਰੀਜ਼ ਸੀ, ਤੇ ਇਹ ਗਏ ਵੀ ਉੱਥੇ, ਲੇਕਿਨ ਉਹ ਕੰਪਨੀ ਵਾਲੇ ਆਏ ਨਹੀਂ, ਇਸ ਕਰਕੇ ਸਾਰਾ ਕੰਮ ਹੁਣ ਉਹ ਕਿੱਥੇ ਰਹਿੰਦੀ ਹੈ? ਇੱਥੇ? ਉਹ ਇੱਥੇ ਆ, ਉਹਦਾ ਜੀਤਾ ਕਹਿੰਦੇ ਆ। ਹਾਂਜੀ। ਹਾਂ, ਬਹੁਤ ਚੰਗੀ ਤਰ੍ਹਾਂ ਕਾਮਯਾਬ ਉਹ ਚਲਾ ਰਹੀ ਆ। ਹਾਂਜੀ। ਔਰ ਆਪਣਾ ਬਿਜ਼ਨਸ ਚਲਾ ਰਹੀ ਹੈ। ਤਾਂ ਹੁਣ ਸਾਰੀ ਬਿਲਡਿੰਗ ਜਿਹੜੀ ਆ ਉਹ ਪੂਰੀ ਦੀ ਪੂਰੀ ਬਿਲਡਿੰਗ ਦੀ ਉਹਨਾਂ ਆਪਣੀ ਹੋਈ ਹੈ, ਤੇ ਉਹਦਾ ਆਪਣਾ ਘਰ ਹੈ ਤੇ ਆਪਣਾ ਬੱਚੇ ਹੈ। ਹਾਂਜੀ। ਤੇ ਸਾਡੀ ਇੱਕ ਬੇਟੀ ਇੱਥੇ ਰਹਿੰਦੀ ਹੈ, ਫਿਰ ਰੈਸਟ ਤੁਹਾਡੇ ਨਿਆਣੇ ਕੈਲਗਰੀ? ਬਾਕੀ ਕੈਲਗਰੀ। ਫਿਰ ਤੁਸੀਂ ਕਿਹੜੇ ਸਾਲ ਕੈਲਗਰੀ ਮੂਵ ਹੋਏ? 2007 ਦੇ ਐਂਡ। ਓਕੇ, 2007। ਤੁਸੀਂ 2001 ਚ ਰਿਟਾਇਰ ਹੋ ਗਏ ਸੀ, ਤੇ ਇੱਥੇ ਤੁਸੀਂ ਰਹੇ। ਇੱਥੇ ਫਿਰ ਉਸ ਤੋਂ ਬਾਅਦ 2006 ਦੇ ਵਿੱਚ ਫਿਰ ਮੈਂ ਐਕਚੁਅਲੀ 2004 ਤੋਂ ਕੰਟੀਨਿਊ ਇੰਡੀਆ ਨੂੰ ਜਾਣਾ ਸ਼ੁਰੂ ਕਰ ਦਿੱਤਾ। ਉੱਥੇ ਜਾ ਕੇ ਲਾਹੌਰ ਮੈਂ ਆਪਣਾ ਪਿੰਡ ਦੇ ਸੁਧਾਰ ਲਈ ਕਾਫੀ ਕੰਮ ਕੀਤਾ, ਲੇਕਿਨ ਵੱਡਾ ਕੰਮ ਜਿਹੜਾ ਮੈਂ ਸ਼ੁਰੂ ਕੀਤਾ ਉਹ 2008 ਤੋਂ ਲੈ ਕੇ 2000 ਹੁਣ ਤੱਕ ਚੱਲਦਾ ਹੈ। ਵੈਸੇ ਜਿਹੜਾ ਮੇਨ ਸੀਗਾ ਪੂਰੇ ਪਿੰਡ ਦੇ ਵਿੱਚ ਅੰਡਰਗਰਾਊਂਡ ਸੀਵਰੇਜ ਪਾਇਆ ਅਤੇ ਡਰਿੰਕਿੰਗ ਵਾਟਰ ਅੰਡਰਗਰਾਊਂਡ, ਫਿਰ ਇੰਟਰਲੌਕ ਕੇਬਲ ਗਲੀਆਂ ਦੇ ਵਿੱਚ ਬਣਾਏ, ਅਤੇ ਇਸੇ ਤਰ੍ਹਾਂ ਬਹੁਤ ਸਾਰੇ ਕੰਮ ਜਿਹੜੇ ਕਰਨ ਵਾਲੇ ਸੀ ਉਹ ਕੀਤੇ। ਤੁਸੀਂ ਹੋਰ ਕਿਸੇ ਨੂੰ ਵੀ ਸੱਦਿਆ ਇੰਡੀਆ ਤੋਂ ਜੋ ਇਕੱਲੇ ਆਪਣੇ ਨਿਆਣਿਆਂ ਨੂੰ ਸੱਦਿਆ? ਤੁਸੀਂ ਹੋਰ ਕਿਸੇ ਨੂੰ ਵੀ ਆਪਣੇ ਰਿਸ਼ਤੇਦਾਰਾਂ ਨੂੰ ਇੰਡੀਆ ਤੋਂ ਸੱਦਿਆ ਇੱਥੇ ਇਮੀਗ੍ਰੇਟ ਹੋ ਜਾਓ ਕੈਨੇਡਾ ਨੂੰ? ਹਾਂ, ਮੇਰੇ ਜਿੱਦਾਂ ਲੜਕੀਆਂ ਦੇ ਜਿਹੜੇ ਅੱਗੇ ਸਹੁਰੇ ਸੀ ਉਹ ਆਏ ਥੇ, ਅਤੇ ਮੇਰੇ ਬੱਚਿਆਂ ਦੇ ਜਿਹੜੇ ਸਹੁਰੇ ਸੀ ਉਹ ਆਏ ਥੇ। ਬਹੁਤ ਕਾਫੀ ਪਰਿਵਾਰ ਕਾਫੀ ਵੱਡਾ।
ਤੇ ਹੋਰ ਕੋਈ ਕਹਾਣੀਆਂ ਹੈਗੀਆਂ ਫਿਰ ਤੁਸੀਂ ਸਾਂਝਾ ਕਰਨਾ ਚਾਹੁੰਦੇ ਆ ਸਾਡੇ ਨਾਲ? ਕਹਾਣੀਆਂ ਤਾਂ ਬੇਟਾ ਬਹੁਤ ਹੈ, ਲੇਕਿਨ ਇੱਥੇ ਮੈਨੂੰ ਪਤਾ ਨਹੀਂ ਕਿਹੜੀ ਕਹਾਣੀ ਕਿੱਦਾਂ ਦੀ ਕੀ ਚਾਹੀਦੀ ਆ। ਲਾਈਕ ਸਟੋਰੀ ਕਿਉਂਕਿ ਇੱਥੇ ਜਦੋਂ ਅਸੀਂ ਹੁਣ ਐਸੇ ਹੀ ਗੁਰਦੁਆਰਾ ਸਾਹਿਬ ਦੀ ਜਿਹੜਾ ਨਵਾਂ ਬਣਿਆ ਆ, ਇਸੇ ਦਾ ਜੇ ਅਸੀਂ ਕਰੀਏ ਤੇ ਅਸੀਂ ਪਹਿਲਾਂ ਡਾਊਨ ਸਟੇਅਰ ਬਣਾ ਲਈ, ਲੇਕਿਨ ਇਹਦਾ ਕੋਈ ਦਰਵਾਜ਼ਾ, ਕੋਈ ਵਿੰਡੋ, ਕੋਈ ਸ਼ੀਸ਼ਾ, ਕੁਛ ਨਹੀਂ ਲੱਗਾ ਸੀ, ਨਾ ਹੀ ਵਾਸ਼ਰੂਮ, ਨਾ ਹੀ ਕੁਛ। ਅਤੇ ਉਸ ਤੋਂ ਬਾਅਦ ਸਿਰਫ ਪੌੜੀਆਂ ਸੀ ਚੜ੍ਹਦੀਆਂ ਸੀ, ਅਪ ਸਟੇਅਰ ਜਿਹੜੀ ਉਹ ਕੰਪਲੀਟ ਕੀਤੀ। ਜਦੋਂ ਅਪ ਸਟੇਅਰ ਅਸੀਂ ਬਣਾਉਂਦੇ ਸੀ, ਅਜੇ ਵਾਲ ਖੜ੍ਹੇ ਕਰਦੇ ਸੀ, ਉਸ ਤੋਂ ਬਾਅਦ ਟਰੱਸ ਰੱਖੇ ਸੀ। ਸੋ ਜਿਹੜੀ ਕਰੇਨ ਸੀ ਉਹ ਟਰੱਸ ਉੱਪਰ ਰੱਖ ਗਏ ਸੀ, ਇੱਦਾਂ ਕਿਤੇ ਸਾਰੇ ਇਕੱਠੇ। ਉਹ ਫਿਰ ਅਸੀਂ ਟਾਊਨ ਵਾਲੇ ਇਕੱਠੇ ਹੋ ਕੇ ਉਹ ਇੱਕ ਇੱਕ ਕਰਕੇ ਇੱਦਾਂ ਸਾਰੇ ਡਿਸਟੈਂਸ ਨਾਲ ਰੱਖਣੇ ਸੀਗੇ। ਹਾਂਜੀ। ਅਸੀਂ ਇੱਕ ਸਾਈਡ ਦੇ ਉੱਤੇ ਮੈਂ ਸੀ, ਇੱਕ ਦੀਵਾਰ ਦੇ ਉੱਤੇ ਇੱਕ ਪਾਸੇ ਗੁਰਮੀਤ ਸਿੰਘ ਮਨਿਹਾਰ ਸੀ, ਹਾਂਜੀ, ਔਰ ਵਿਚਾਲੇ ਹਰਭਜਨ ਸਿੰਘ ਜਸਵਾਲ, ਆਤਮਾ ਸਿੰਘ ਸੰਦਰ। ਅਸੀਂ 4 ਬੰਦੇ ਸੀ ਜਿਹੜੇ ਇਹ ਉਸ ਵੇਲੇ ਉੱਪਰ ਕਰਦੇ ਸੀ ਜਿਹੜੇ ਟਰੱਸਟ। ਅਤੇ ਟਰੱਸ ਜਿਹੜੇ ਉਹਨਾਂ ਨੂੰ ਕਰਦੇ ਸੀ, ਅਤੇ ਲੇਕਿਨ ਉਹ ਜਦੋਂ ਸਾਡੇ ਬੰਦੇ ਜਿਹੜੇ ਥੱਲੇ ਸੀ ਰੌਲੀ ਪਾਉਣ ਲੱਗੇ, ਕਰੋ ਛੇਤੀ ਕਰੋ ਛੇਤੀ, ਉਹ ਇਸ ਕਰਕੇ ਜਿਹੜੇ ਟਰੱਸ ਸੀ ਉਹ ਛੇਤੀ ਛੇਤੀ ਲਿਆਉਣ ਲੱਗ ਕੇ ਉਹਦੀ ਝੋਲ ਖਾ ਲਈ। ਇਸ ਤਰ੍ਹਾਂ ਹੋ ਗਿਆ, ਉਹ ਝੋਲ ਖਾ ਕੇ ਨਾ ਗੱਬਿਓਂ 3 4 5 ਉਹ ਡਿੱਗ ਪਏ, ਟੁੱਟ ਗਏ। ਔਰ ਉਹਨਾਂ ਦੇ ਉੱਤੇ ਮੇਰਾ ਬ੍ਰਦਰ ਵੀ ਸੀ ਅਤੇ ਆਤਮਾ ਸਿੰਘ ਸੰਦਰ ਵੀ ਸੀ, ਔਰ ਉਹ ਵਿੱਚ ਆ ਕੇ ਥੱਲੇ ਡਿੱਗ ਪਏ। ਲੇਕਿਨ ਇਹ ਦੋਨੋਂ ਸੱਟਾਂ ਤੋਂ ਬਚ ਗਏ। ਲੇਕਿਨ ਆਪਣੇ ਗੁਰਦਿਆਲ ਸਿੰਘ ਰਾਏ ਸੀਨੀਅਰ, ਉਹ ਥੱਲੇ ਸੀ, ਉਹਦੇ ਕੁਛ ਸੱਟਾਂ ਲੱਗੀਆਂ, ਔਰ ਉਹਨੂੰ ਉਸੇ ਵੇਲੇ ਐਂਬੂਲੈਂਸ ਵਿੱਚ ਹਸਪੀਟਲ ਲੈ ਗਏ, ਲੇਕਿਨ ਉਹ ਠੀਕ ਹੋ ਗਏ। ਤੁਸੀਂ ਗੱਲ ਕਰਦੇ ਸੀ ਤੁਸੀਂ ਜਿੱਥੇ ਪਲਾਈਵੁੱਡ ਲਈ ਤੁਸੀਂ ਕੰਮ ਕਰਦੇ ਸੀ, ਉੱਥੇ ਹੋਰ ਕੋਈ ਪੰਜਾਬੀ ਸੀ ਜਦ ਤੁਸੀਂ ਇਕੱਲੇ ਪੰਜਾਬੀ ਸੀ? ਨਹੀਂ, ਉੱਥੇ ਸਰੈਣ ਸਿੰਘ ਮਨਿਹਾਸ ਮੇਰੇ ਤੋਂ ਪਹਿਲਾਂ, ਔਰ ਗੁਰਮੀਤ ਸਿੰਘ ਮਨਿਹਾਸ, ਔਰ ਸੁਰਿੰਦਰ ਸਿੰਘ ਪਰਿਹਾਰ। ਬਹੁਤ ਜ਼ਿਆਦਾ ਨਹੀਂ ਸੀ। ਹਰਭਜਨ ਸਿੰਘ ਜਸਵਾਲ। ਅਤੇ ਇਹ 4 ਸੀਗੇ, 5ਵਾਂ ਮੈਂ ਉੱਥੇ ਲੱਗਾ ਸੀ। ਉਸ ਤੋਂ ਬਾਅਦ ਹੋਰ ਕੋਈ ਉੱਥੇ ਨਹੀਂ ਸੀ। ਕੱਲ੍ਹ ਜਦੋਂ ਮੈਂ ਇੱਥੇ ਆਈ ਸੀ, ਮੈਂ ਇੱਕ ਅੰਕਲ ਨਾਲ ਸੀ, ਡੋਨਲਡ ਮਿਲ ਅਸੀਂ ਵਿਜ਼ਿਟ ਕਰਨ ਗਏ। ਅਸੀਂ ਹਿਸਟੋਰਿਕ ਜਿਹੜਾ ਨਵਾਂ ਸਾਈਨ ਬਣਾਇਆ ਉਹ ਦੇਖਿਆ। ਹੋਰ ਨਾਲੇ ਅਸੀਂ ਅੱਜ ਉਹ ਸਾਈਟ 'ਤੇ ਗਏ, ਕਾਲੀਨ ਜਿੱਥੇ ਵਗੇ ਪੁਰਾਣਾ ਗੁਰਦੁਆਰਾ ਖੜਾ ਹੁੰਦਾ ਸੀਗਾ, ਜਿੱਥੇ ਹੁਣ ਨਹੀਂ ਹੈਗਾ। ਤੁਹਾਨੂੰ ਕੋਈ ਹੋਰ ਥਾਂ ਪਤਾ ਗੋਲਡਨ ਦੇ ਵਿੱਚ ਜਿਹੜਾ ਪੰਜਾਬੀ ਕਮਿਊਨਿਟੀ ਲਈ ਇੰਪੋਰਟੈਂਟ ਹੋਗਾ? ਇੰਪੋਰਟੈਂਸ ਤਾਂ ਇੱਧਰ ਨਾਲੋਂ ਇੱਧਰ ਲਾਉਣੇ ਨਾਲੋਂ ਨਾ ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਮੈਂ ਕਹਿੰਦਾ ਹਾਈਵੇ ਦੇ ਉੱਤੇ ਨਾ ਕੋਈ ਜਗ੍ਹਾ ਹੋਵੇ, ਉੱਥੇ ਲੱਗੇ, ਉੱਥੇ ਸਾਰੇ ਪੜ੍ਹ ਸਕਦੇ ਆ, ਕੋਈ ਉੱਥੇ ਮਤਲਬ ਉਹਦਾ ਕੁਝ ਨਹੀਂ ਸਕਦਾ। ਕਿਉਂਕਿ ਜਦੋਂ ਅਸੀਂ ਵੈਸਟ ਸਾਈਡ ਤੋਂ ਆਉਂਦੇ ਹਾਂ ਵੈਨਕੂਵਰ ਤੋਂ, ਤਾਂ ਉੱਥੇ ਇਨਫੋਰਮੇਸ਼ਨ ਸੈਂਟਰ ਜਿਹੜਾ ਹੁਣ ਨਵਾਂ ਬਣਿਆ, ਪਹਿਲਾਂ ਇੱਥੇ ਸੀ ਲੇਕਿਨ ਹੁਣ ਉੱਧਰ ਕਿਤੇ ਬਣਿਆ ਹੈ, ਉੱਥੇ ਕਿਤੇ ਜਗ੍ਹਾ ਮਿਲ ਜਾਏ ਨਾ, ਕਿਉਂਕਿ ਇਨਫੋਰਮੇਸ਼ਨ ਲਈ ਵੀ ਉੱਥੇ ਆਉਂਦੇ ਆ ਜਾਂ ਹੱਸ ਕੇ ਖੜ੍ਹਦੇ ਆ ਲੋਕ। ਅਤੇ ਇਸ ਤਰ੍ਹਾਂ ਉੱਥੇ ਕੋਈ ਹੋਵੇ ਤਾਂ ਜਿਹੜੇ ਵਿਜ਼ਟਰ ਆ ਉਹਨਾਂ ਨੂੰ ਪਤਾ ਲੱਗ ਸਕਦਾ ਕਿ ਇੱਥੇ ਆਹ ਚੀਜ਼ ਸੀ। ਕਿਉਂਕਿ ਜਿਹੜਾ ਹੁਣ ਉੱਥੇ ਬੋਰਡ ਲੱਗਾ, ਉੱਪਰ ਲੱਗਾ, ਬਹੁਤ ਵਧੀਆ ਆ ਅਤੇ ਅੱਛਾ ਹੈ। ਇੰਨੀ ਗੌਰਮੈਂਟ ਨੇ ਰੈਕਗਨਾਈਜ਼ ਕੀਤਾ, ਜਿਹੜਾ ਕਿ 1902 ਤੋਂ। ਇਨੀ ਉਹ ਇੱਕ ਟੈਲੀਗ੍ਰਾਮ ਹੈ ਮੇਰੇ ਕੋਲ, ਇਸ ਟੈਲੀਗ੍ਰਾਮ ਦੇ ਆਧਾਰ 'ਤੇ ਕੀਤਾ ਇਹਨੇ ਕਿ ਜੇਹਾ ਸਿੰਘ ਜਿਹੜਾ ਆ ਉਹ ਆਪਣੇ ਸਾਂਤਾ ਸਿੰਘ ਨੂੰ $1000 ਭੇਜ ਲਿਆ। ਇਹ 1902 ਦਾ 20 ਜੁਲਾਈ ਨੂੰ। ਉਦੋਂ ਦਾ ਇਹ ਹੈਗਾ ਆ, ਇਹ ਟੈਲੀਗ੍ਰਾਮ ਇਹਦੇ ਵਿੱਚ ਬਕਾਇਦਾ ਲਿਖਿਆ ਹੋਇਆ, ਲੇਕਿਨ ਇਹ ਗੌਰਮੈਂਟ ਨੇ ਇਹਦੇ ਆਧਾਰ 'ਤੇ ਕਰਤਾ ਕਿ 1902 ਦੇ ਵਿੱਚ ਇੱਥੇ ਸਿੱਖ ਆਏ। ਲੇਕਿਨ ਇੱਕ ਤੁਸੀਂ ਬੇਟਾ ਇਹ ਸੋਚੋ ਕਿ ਇੱਕ ਬੰਦਾ ਮਿੱਲ 'ਚ ਕੰਮ ਕਰਦਾ, ਜਦੋਂ ਕਿ ਉਸ ਵੇਲੇ ਵੇਜਸ ਸਿਰਫ 10 ਸੈਂਟ ਪਰ ਆਵਰ ਸੀ। ਉਹ 10 ਸੈਂਟ ਪਰ ਆਵਰ ਲੈ ਕੇ ਇੱਕ ਦਿਨ ਦੇ ਵਿੱਚ ਜੇ 8 ਘੰਟੇ ਕੰਮ ਕਰੂਗਾ, 10 ਘੰਟੇ ਕੰਮ ਕਰੂਗਾ ਤਾਂ $1 ਬਣੂਗਾ ਉਹਦਾ। ਉਹਨੂੰ ਕਿੰਨਾ ਟਾਈਮ ਲੱਗੂਗਾ, ਸਾਲ ਦੇ ਵਿੱਚ ਕਿੰਨਾ $365 ਬਣ ਗਿਆ। ਜੇ ਓਵਰ ਟਾਈਮ ਲਾ ਲੂਗਾ ਤਾਂ $400 ਬਣ ਗਿਆ ਹੋਣਗੇ ਉਹ 10 ਸੈਂਟ ਦੇ ਹਿਸਾਬ ਨਾਲ।
ਹੁਣ ਜੇ ਉਹਨਾਂ ਦੇ ਵਿੱਚੋਂ ਉਹਨੂੰ ਖਰਚਾ ਵੀ ਕਰਨਾ, ਆਪਣੇ ਵੈਂਟਰ ਕਲੋਜ਼ ਵੀ ਲੈਣੇ ਆ, ਹਰ ਚੀਜ਼ ਕਰਨਾ ਆ, ਉਹਦੇ ਵਿੱਚੋਂ ਕਿੰਨਾ ਸੇਵ ਕਰ ਸਕਦਾ? ਬਹੁਤ ਥੋੜਾ ਮਾਮੂਲੀ ਸੇਵ ਕਰ ਸਕਦਾ। ਹਾਂਜੀ ਬਹੁਤ ਜ਼ਿਆਦਾ ਕਰੋ $200 ਸਾਲ ਦਾ ਕਰ ਸਕਦਾ। ਹਾਂਜੀ ਔਰ ਜੇ ਅਸੀਂ ਉਹਨੂੰ $200 ਨੂੰ ਵੀ ਕਾਊਂਟ ਕਰੀਏ, ਜੇ ਇਹਦੇ ਮੁਤਾਬਕ ਉਹਨੂੰ 5 ਸਾਲ ਲੱਗਣਗੇ, ਜੇ 5 ਸਾਲ ਲੱਗਣਗੇ ਤਾਂ ਇਹ ਤੋਂ 5 ਸਾਲ ਪਹਿਲਾਂ ਤਾਂ ਉੱਥੇ ਉਹ ਕੰਮ ਕਰਦਾ ਹੋਊਗਾ, ਪਰ ਉਹ ਇਕੱਲਾ ਤਾਂ ਹੋਣਾ ਨਹੀਂ ਹੈ, ਕਿਉਂਕਿ ਆਪਣੀ ਕਮਿਊਨਿਟੀ ਇੱਕ ਬੰਦਾ ਕਿਤੇ ਵੀ ਇਕੱਲਾ ਕੰਮ ਨਹੀਂ ਕਰਦਾ। ਉਸ ਵੇਲੇ ਉਹਨਾਂ ਦਿਨਾਂ ਦੇ ਵਿੱਚ ਸਾਰੇ ਇਕੱਠੇ ਕੰਮ ਕਰਦੇ ਸੀ, ਕਿਤੇ ਵੀ ਰਹਿੰਦੇ ਸੀ। ਸੋ ਇਹ ਇਸ ਕਰਕੇ ਮੇਰਾ ਇਹ ਜ਼ੋਰ ਹੈ ਕਿ ਜਿਹੜੀ ਸਾਡੀ ਕਮਿਊਨਿਟੀ ਆ, ਇਹ 902 ਦੇ ਵਿੱਚ ਨਹੀਂ, ਪਹਿਲਾਂ ਦੀ ਇੱਥੇ ਕਮਿਊਨਿਟੀ। ਸੋ ਇੱਥੇ ਜਿਹੜੀ ਟਾਊਨ ਆਫ ਗੋਲਡਨ ਦੀ ਇੱਕ ਬੁੱਕ ਆ, ਉਹਦੇ ਵਿੱਚ ਵੀ ਇਹ ਮੈਂਸ਼ਨ ਆ, ਲੇਕਿਨ ਇਹ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੈ। ਕਹਿੰਦੇ ਉਹ ਗਲਤੀ ਨਾਲ ਲਿਖ ਹੋ ਗਿਆ। ਇਹ ਕਿਵੇਂ ਹੋ ਸਕਦਾ? ਕਿਉਂਕਿ ਉਹ ਇੰਨੀ ਵਾਰੀ ਉਹ ਦੁਬਾਰਾ ਰੀ ਹੋਈ ਆ, ਟਾਈਪ ਹੋਈ ਆ, ਉਹ ਗਲਤੀ ਨਾਲ ਕਿਵੇਂ ਹੋ ਸਕਦਾ? ਉਸ ਤੋਂ ਪਹਿਲੀ ਬੁੱਕ ਵੀ ਇਹ ਹੈਗੀ ਆ, ਉਹਦੇ ਵਿੱਚ ਵੀ ਇਹ ਲਿਖਿਆ ਹੋਇਆ। ਸੋ ਇਹ ਪਤਾ ਨਹੀਂ ਕਿਉਂ ਨਹੀਂ ਮੰਨਦੇ। ਇਹਦੇ ਲਈ ਅਸੀਂ ਪਹਿਲਾਂ ਲੈਟਰ ਵੀ ਲਿਖੇ ਆ, ਮੇਰੇ ਕੋਲ ਕਾਪੀਆਂ ਨੇ। ਅਸੀਂ ਸਾਡੇ ਇੱਥੇ ਡਵੇਨ ਕਰੈਂਡਲ ਹੁੰਦਾ ਸੀ MLA ਲੋਕਲ। ਉਸ ਤੋਂ ਬਾਅਦ ਉਹਦਾ ਜਿਹੜਾ ਹਾਈ ਵਿਜਾ ਸੀ ਗਵਰਨਮੈਂਟ ਦੇ ਵਿੱਚ, ਵਰਡ ਸਮਿਥ ਸੀ, ਉਹ ਕੈਮਲੂਕ ਦਾ ਸੀ, ਉਸ ਨੂੰ ਵੀ ਲੈਟਰ ਲਿਖਿਆ। ਉਹਦੇ ਥਰੂ ਅਸੀਂ ਗਵਰਨਮੈਂਟ ਤਾਈਂ ਅਪਰੋਚ ਕੀਤਾ। ਉਹਨੇ ਰੀਟਾ ਜੌਨਸਨ ਉਸ ਵੇਲੇ ਜਿਹੜੀ ਸੀ, ਉਸ ਵੇਲੇ ਦੀ ਪ੍ਰੀਮੀਅਰ ਸੀ, ਔਰ ਉਹਦੇ ਨਾਲ ਸਾਰਾ ਲੈਟਰ ਸਾਰਾ ਕਰਕੇ ਉਹਦਾ ਵੀ ਲੈਟਰ ਉਹਨਾਂ ਰੈਕਗਨਾਈਜ਼ ਕੀਤਾ ਵੀ ਹਾਂ ਇੱਥੇ ਹੋ ਸਕਦੀ ਹੈ। ਔਰ ਉਹਨਾਂ ਨੇ ਕਿਹਾ ਵੀ ਤੁਸੀਂ ਹੋਰ ਇਨਕੁਆਇਰੀ ਕਰੋ। ਨਾਲ ਇਹ ਕਹਿਤਾ ਵੀ ਹਾਂ ਇਹ ਠੀਕ ਗੱਲ ਆ, ਲੇਕਿਨ ਤੁਸੀਂ ਇਨਕੁਆਇਰੀ ਕਰੋ। ਔਰ ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਇਹ ਬਾਅਦ ਦੇ ਵਿੱਚ, ਕਿਉਂਕਿ ਮੈਂ ਤਾਂ ਜਦੋਂ ਇੱਕ ਤਾਂ ਮੈਂ ਇਹਦੇ ਵਿੱਚ ਰਿਟਾਇਰਮੈਂਟ ਲੈ ਲਈ ਸੀ। ਉਸ ਤੋਂ ਬਾਅਦ ਜਿਹੜਾ ਮੈਂ 99 ਦੇ ਵਿੱਚ ਇੱਕ ਹੋਰ ਘਟਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ। ਲੇਕਿਨ ਇਹ ਪਹਿਲਾਂ ਦੱਸ ਦੇਵਾਂ, ਜਿਹੜਾ ਕਿ ਸਾਈਨ ਲਾਇਆ ਸੀ ਰੀਟਾ ਜੌਨਸਨ, ਤੇ ਲਿਬਰਲ ਪਾਰਟੀ ਦੀ ਜਿਹੜੀ ਗਵਰਨਮੈਂਟ ਸੀ ਉਹ ਚੇਂਜ ਹੋ ਗਈ। ਔਰ ਉਸ ਤੋਂ ਬਾਅਦ NDP ਦੀ ਸਰਕਾਰ ਆਈ ਸੀ, ਔਰ ਆਪਣੇ NDP ਲਾਲੀ ਸਾਹਿਬ ਹੁੰਦੇ ਸੀ ਮੈਰਿਟ ਤੋਂ, ਔਰ ਉਹਨੇ ਆ ਕੇ ਇੱਥੇ ਉਹ ਸਾਈਨ ਉਸ ਵੇਲੇ ਲਾਇਆ। ਉਸ ਦੀਆਂ ਪਿਕਚਰਾਂ ਵੀ ਹਨ, ਆਪਣੀ ਸਾਰੀ ਕਮਿਊਨਿਟੀ ਉੱਥੇ ਇਕੱਠੀ ਹੋਈ। ਲੇਕਿਨ ਮੈਂ ਉਸ ਦਿਨ ਇੱਥੇ ਨਹੀਂ ਸੀ, ਔਰ ਮੈਂ ਉਸ ਫੋਟੋ ਦੇ ਵਿੱਚ ਨਹੀਂ। ਔਰ ਉਹ ਬੜੀ ਚੰਗੀ ਗੱਲ ਹੋ ਗਈ, ਜਿੰਨਾ ਵੀ ਲੱਗ ਗਿਆ ਉਸ ਵਿੱਚ ਚੰਗਾ ਹੋ ਗਿਆ। ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਸਾਡੇ ਲੋਟੇ ਸਾਹਿਬ ਆ, ਉਹ ਆਪਣੇ ਪਿਆਰਾ ਸਿੰਘ ਲੋਟੇ ਆ, ਉਹ ਹੈਗੇ ਆ ਆਪਣੇ ਕੈਮਲੂਕ ਤੋਂ, ਉੱਥੋਂ ਰਹਿੰਦੇ ਆ। ਲੇਕਿਨ ਉਹ ਹਮੇਸ਼ਾ ਉੱਥੇ ਅਸੈਂਬਲੀ ਦੇ ਵਿੱਚ ਉੱਥੇ ਕੰਮ ਕਰਦੇ ਆ, ਆਪਣੇ ਵਿਕਟੋਰੀਆ। ਔਰ ਉਹਨੇ ਹੀ ਖੱਤੋ ਖਤਾਬਤ ਕਰਕੇ ਸਾਰਾ ਇਹ ਹੁਣ ਦੁਬਾਰਾ ਜਿਹੜਾ ਦੁਆ ਕੀਤਾ ਹੈ ਉਹਨਾਂ ਨਾਲ ਅਸੀਂ ਰੈਕਗਨਾਈਜ਼ ਕਰਕੇ, ਤਾਂ ਇਹ ਜਿਹੜਾ ਹੁਣ 1902 ਤੋਂ ਜਿਹੜਾ ਨਵਾਂ ਬੋਰਡ ਲੱਗਾ ਆ, ਔਰ ਉਹ ਸ਼ਲਾਘਾਯੋਗ ਕਦਮ ਆ। ਔਰ ਉਹਦੀ ਸਾਰੀ ਦੇਣ ਜਿਹੜੀ ਆ ਉਹ ਪਿਆਰਾ ਸਿੰਘ ਲੋਟੇ ਦੀ ਜਾਂਦੀ। ਉਸ ਤੋਂ ਬਾਅਦ ਜਿਹੜਾ ਇੱਕ ਹੋਰ ਇੱਥੇ ਘਟਨਾ ਸੀ, ਚਲੋ ਮੈਂ ਬਾਅਦ ਦੇ ਵਿੱਚ ਕਰਦਾ, ਤੁਸੀਂ ਜਿਹੜਾ ਸਵਾਲ ਹੈਗੇ ਉਹ ਪੁੱਛੋ। ਨਹੀਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੋਈ ਪੇਪਰ ਹੈਗੇ ਆ ਜਾਂ ਫੋਟੋ ਹੈਗੇ ਤੁਸੀਂ ਮੈਨੂੰ ਦਿਖਾ ਚੁੱਕੇ ਆ? ਉਹ ਮੈਂ ਉਹਦੀ ਬਾਅਦ ਕਾਪੀ ਬਣਾ ਲੂੰਗੀ। ਬਟ ਮੇਰਾ ਲਾਸਟ ਕੁਐਸਚਨ ਇਹ ਆ, ਜਦੋਂ ਤੁਸੀਂ ਆਏ ਸੀਗੇ, ਜਿਹੜਾ ਪੰਜਾਬੀ ਕਮਿਊਨਿਟੀ ਦੀ ਖਾਸ ਥਾਂ ਸੀਗੀਆਂ, ਇਹਦਾ ਇੱਕ ਡੋਨਲਡ ਮਿਲ ਸੀਗੀ, ਆਹ ਗੁਰਦੁਆਰਾ ਖਾਸ ਥਾਂ, ਹੋਰ ਕੋਈ ਇੱਦਾਂ ਦੀਆਂ ਥਾਂ ਹੈਗੀਆਂ? ਨਹੀਂ, ਉਸ ਵੇਲੇ ਇੱਦਾਂ ਦੀ ਕੋਈ ਥਾਂ ਨਹੀਂ ਸੀ ਆਪਣੇ ਪੰਜਾਬੀ ਕਮਿਊਨਿਟੀ ਲਈ। ਲੇਕਿਨ ਇਹ ਉਸ ਵੇਲੇ ਇੱਕ ਦੂਸਰੇ ਦੇ ਘਰ ਹੀ ਦੋਸਤ ਜਿਹੜੇ ਇਕੱਠੇ ਹੁੰਦੇ ਸੀ ਵੀਕਐਂਡ ਦੇ ਉੱਤੇ। ਤੇ ਲੇਕਿਨ ਗੁਰਦੁਆਰੇ ਲਈ ਜੋ ਮੈਨੂੰ ਉਸ ਤੋਂ ਪਹਿਲਾਂ ਦਾ ਪਤਾ ਨਹੀਂ ਕਿ ਡੋਨਲਡ ਦੇ ਵਿੱਚ ਸ਼ਾਇਦ ਸ਼ਬਦ ਕੀਰਤਨ ਕਰਦੇ ਸੀ ਜਾਂ ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਕਿਉਂਕਿ ਮੈਂ ਇੱਥੇ ਨਹੀਂ। ਮੈਨੂੰ ਜਿੰਨਾ ਪਤਾ ਮੈਂ ਉਹਦੇ ਬਾਰੇ ਦੱਸਿਆ। ਔਰ ਉਹੀ ਇੱਥੇ ਜਿਮ ਸ਼ਿਪੋ ਸਾਹਿਬ ਆਏ ਸੀ, ਔਰ ਅਸੀਂ ਉਸ ਵੇਲੇ ਇੱਥੇ ਕੰਮ ਕਰਦੇ ਸੀ, ਅਤੇ ਉਹ ਆ ਕੇ 15,000 ਦਾ ਚੈੱਕ ਦੇ ਕੇ ਗਏ। ਉਸ ਵੇਲੇ ਦੇ ਸੈਕਟਰੀ ਆਪਣੇ ਆਤਮਾ ਸਿੰਘ ਸੰਦਰ, ਉਹਨਾਂ ਨੂੰ ਪ੍ਰੈਜ਼ੈਂਟ ਕੀਤਾ। ਬਾਕੀ ਉਹ ਕਹਿੰਦੇ ਕਿ ਨਹੀਂ, ਅਸੀਂ ਜਿਹੜਾ ਇੱਥੇ ਦਾ ਪ੍ਰੀਸਟ ਆ ਉਹਦੇ ਨਾਲ ਵੀ ਫੋਟੋ ਖਿਚਾਉਣੀ ਆ, ਅਤੇ ਮਤਲਬ ਸਾਰੀ ਕਮਿਊਨਿਟੀ ਦੇ ਨਾਲ। ਫਿਰ ਕਿਉਂਕਿ ਮੈਂ 79 ਤੋਂ ਹੀ ਜਦੋਂ ਸਾਨੂੰ ਪਤਾ ਲੱਗਾ ਸੀ ਆਪਣੇ ਗੁਰਦਾਸ ਆਪਣੇ
ਗੁਰੂ ਗ੍ਰੰਥ ਸਾਹਿਬ ਦੀ ਬੀੜ ਵੈਨਕੂਵਰ ਤੋਂ ਲੈ ਕੇ ਆਏ ਸੀ, ਅਤੇ ਉਹ ਬੀੜ ਲਿਆ ਕੇ ਇੱਥੇ ਅਸੀਂ ਬਲਦੇਵ ਸਿੰਘ ਖੁੰਨ ਉਹਦੇ ਘਰ ਰੱਖੀ, ਕਿਉਂਕਿ ਮੈਂ ਰਹਿੰਦਾ ਸੀ ਹਾਂਜੀ, ਕਿਉਂਕਿ ਮੈਂ ਇੱਥੋਂ ਦੂਰ ਰਹਿੰਦਾ ਸੀ, ਬਾਹਰ ਨਿਕਲ ਸਾਂ, ਅਤੇ ਉਹ ਮੇਰੇ ਘਰ ਨਹੀਂ ਸੀ, ਕਿਉਂਕਿ ਉੱਥੇ ਕੋਈ ਜਾ ਨਹੀਂ ਸਕਦਾ, ਹਰ ਇੱਥੇ ਨੇੜੇ ਸੀ, ਇਸ ਕਰਕੇ ਇੱਥੇ ਇਹਨਾਂ ਦੀ ਘਰ। ਉਸ ਤੋਂ ਬਾਅਦ ਅਸੀਂ ਹਰ ਸੰਡੇ ਨੂੰ ਫਿਰ ਪ੍ਰੋਗਰਾਮ ਲਾਉਣਾ ਸ਼ੁਰੂ ਕਰ ਦਿੱਤਾ, ਔਰ ਪਹਿਲਾਂ ਮਹੀਨੇ 'ਚ ਪਹਿਲਾਂ ਵਿਸਾਖੀ ਦਾ ਕੀਤਾ, ਉਸ ਤੋਂ ਬਾਅਦ ਹੋਰ ਇੱਦਾਂ ਕਰਕੇ ਇਹ ਪ੍ਰੋਗਰਾਮ ਕਰਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਫਿਰ ਜਦੋਂ ਸਾਡੇ ਕੋਲ ਥੋੜ੍ਹੇ ਪੈਸੇ ਹੋ ਗਏ, ਉਸ ਤੋਂ ਬਾਅਦ ਅਸੀਂ ਇਹ ਸਾਰੀ ਗੱਲਬਾਤ ਹੋਣ ਤੋਂ ਬਾਅਦ ਬਾਹਰੋਂ ਵੀ ਕਲੈਕਸ਼ਨ ਹੋਈ। ਈਵਨ ਅਸੀਂ ਮੈਂ ਅਤੇ ਰੇ ਹੁੰਡਲ ਅਤੇ ਮਨਜੀਤ ਸਿੰਘ ਜਸਪਾਲ, ਈਸ਼ਰ ਸਿੰਘ ਜਸਪਾਲ, ਅਸੀਂ ਤਿੰਨੇ ਅਸੀਂ USA ਦੇ ਵਿੱਚ ਗਏ, ਸਟਾਕਟਨ ਵੀ ਗਏ ਸੀ, ਅਤੇ ਉੱਥੇ ਦਦਾਰ ਸਿੰਘ ਬੈਂਸ ਦੇ ਉੱਥੇ ਵੀ ਗਏ ਸੀ, ਅਤੇ ਉੱਥੋਂ ਵੀ ਕਲੈਕਸ਼ਨ ਕਰਕੇ ਲਿਆਏ ਸੀ। ਪਹਿਲੀ ਵਾਰੀ ਜਦੋਂ ਵੀ ਆਈ ਸੀਗੀ ਇੱਥੇ 1979 ਸੀਗੀ, 1978 ਦੇ ਵਿੱਚ, ਉਹ ਕੈਮਲੂਪਸ ਤੋਂ ਸੀ। ਕਿਹੜੇ ਜਿਹੜੇ ਬੰਦੇ ਇੱਥੇ ਆਏ ਸੀ? ਨਹੀਂ, ਬੰਦੇ ਨਹੀਂ, ਜਦੋਂ ਤੁਸੀਂ ਬੀੜ ਲਾ ਕੇ ਆਏ ਸੀ ਇੱਥੇ, ਉਹ ਕੈਮਲੂਪਸ ਤੋਂ। ਬੀੜ ਕੈਮਲੂਪ ਤੋਂ 79 ਦੇ ਵਿੱਚ, 79 ਵਿੱਚ ਸ਼ੁਰੂ ਦੇ ਵਿੱਚ। ਓਕੇ, ਫਿਰ ਉਹ ਵਾਪਸ ਹਾਂ ਉਹ ਚਲੇ ਗਏ। ਉਹ ਤੋਂ ਬਾਅਦ ਅਸੀਂ ਬੀੜ ਜਿਹੜੀ ਆ ਉਹ ਵੈਨਕੂਵਰ ਤੋਂ ਲਿਆਂਦੀ ਸੀ, ਵੈਨਕੂਵਰ ਤੋਂ ਇਹ ਜਿਹੜੇ ਆਪਣੇ ਰੇ ਹੁੰਡਲ, ਹਾਂਜੀ, ਉਹ ਇਹਨਾਂ ਦਾ ਵੀ ਡਿਵੋਰਸ ਹੋ ਚੁੱਕਾ ਸੀ। ਹਾਂਜੀ, ਇਹਨਾਂ ਦੀ ਵਾਈਫ ਸੀ ਪ੍ਰਕਾਸ਼ ਕੌਰ, ਹਾਂਜੀ, ਉਹਨੇ ਬੀੜ ਰੱਖੀ ਹੋਈ ਸੀ, ਕਿ ਉਹਨਾਂ ਨਾਲ ਇੱਥੋਂ ਟੈਲੀਫੋਨ 'ਤੇ ਗੱਲ ਕੀਤੀ, ਤਾਂ ਉਹ ਕਹਿੰਦੇ ਤੁਸੀਂ ਲੈ ਜਾਓ, ਓਕੇ, ਅਤੇ ਫਿਰ ਅਸੀਂ ਉਹਨਾਂ ਤੋਂ ਬੀੜ ਲੈ ਕੇ ਆਏ ਸੀ, ਅਤੇ ਇੱਥੇ ਓਕੇ, ਜਿਹੜੀ ਪਹਿਲਾਂ ਵੀ ਸੀ ਉਹ ਬੈਕ ਵਾਪਸ ਚੱਲਦੀ ਸੀ। ਉਹ ਤਾਂ ਸਿਰਫ ਉਹ ਸਿਰਫ ਅਸੀਂ ਇਹਦੇ ਲਈ ਅਖੰਡ ਪਾਠ ਲਈ। ਓਕੇ, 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 ਫਿਰ ਜਿਹੜੀ ਬੀੜ ਇੱਥੇ ਦੀ ਸੀਗੀ, ਜਿਹੜੀ ਹੋ ਗਈ ਬੀੜ ਇੱਥੇ ਦੀ, ਫਿਰ ਉਹ ਬਾਅਦ ਆਈ ਸੀਗੀ ਵੈਨਕੂਵਰ ਤੋਂ। ਉਹ ਵੈਨਕੂਵਰ ਤੋਂ ਲੈਂਦੀ, ਉਹ ਵੀ 79 ਦੇ ਵਿੱਚ ਲੈ ਕੇ, ਸੇਮ ਸਾਲ ਦੇ ਵਿੱਚ। ਹਾਂਜੀ 79 ਦੇ ਵਿੱਚ ਲੈ ਕੇ ਆਏ। ਓਕੇ, ਔਰ ਉਹਦੇ ਵਿੱਚ ਤਾਂ ਅਸੀਂ ਗਏ ਸੀ ਸ਼ਿਵ ਸਿੰਘ ਜਸਵਾਲ, ਬਲਿਹਾਰ ਸਿੰਘ ਖਰੋਦ, ਹਰਭਜਨ ਸਿੰਘ ਖਰੋਦ, ਹਾਂਜੀ, ਅਤੇ ਇੱਕ ਹੋਰ ਸੀ, ਉਹ ਮੈਨੂੰ ਯਾਦ ਭੁੱਲ ਗਿਆ, ਅਤੇ ਅਸੀਂ ਲੈ ਕੇ ਆਏ ਸੀ ਇੱਥੇ ਰੇ ਹੁੰਡਲ। ਓਕੇ, ਹਾਂ, ਕਿਉਂਕਿ ਉਹਦੇ ਘਰੋਂ ਉੱਥੋਂ ਲੈ ਕੇ ਆਏ ਸੀ, ਉਹ ਵੀ ਨਾਲ, ਓਕੇ, ਅਤੇ ਫਿਰ ਅਸੀਂ ਇੱਥੇ ਲਿਆ ਕੇ ਉਹਦਾ ਕੀਤਾ। ਉਸ ਤੋਂ ਬਾਅਦ ਜਿਹੜਾ ਸੀ ਇਹੋ ਇੱਕ ਗੱਲ ਹੋਰ ਮੈਂ ਦੱਸਣੀ ਚਾਹੁੰਦਾ, ਜਦੋਂ 79 ਤੋਂ ਸ਼ੁਰੂ ਕੀਤਾ ਕੰਮ, ਉਸ ਵੇਲੇ ਤੋਂ ਮੈਂ ਆਪਣੀ ਮੈਂ ਗ੍ਰੰਥੀ ਨਹੀਂ ਸੀ, ਕਿਉਂਕਿ ਮੈਂ ਤਾਂ ਮਿਲ ਦੇ ਵਿੱਚ ਕੰਮ ਕਰਦਾ ਸੀ, ਲੇਕਿਨ ਮੈਂ ਪਹਿਲਾਂ ਦਾ ਗੁਰਦੁਆਰਾ ਸਾਹਿਬ ਨਾਲ ਬਹੁਤ ਅਟੈਚ ਸੀ, ਗੁਰਬਾਣੀ ਪੜ੍ਹਦਾ ਸੀ, ਆਪਣੇ ਅੰਮ੍ਰਿਤ ਛਕਿਆ ਹੋਇਆ ਸੀ, ਔਰ ਪੰਜਾਂ ਬਾਣੀਆਂ ਦਾ ਮੈਂ ਪਾਠ ਕਰਦਾ ਸੀ। ਇਸ ਕਰਕੇ ਮੈਂ ਇੱਥੇ ਦੀ ਜਿਹੜੀ ਡਿਊਟੀ ਆ ਉਹ ਕਰਨੀ ਸ਼ੁਰੂ ਕੀਤੀ, ਔਰ ਮੈਂ 6 ਸਾਲ ਲਗਾਤਾਰ ਤਕਰੀਬਨ 79 ਤੋਂ 79, 80 ਦੇ ਵਿੱਚ 81, ਉਸ ਤੋਂ ਬਾਅਦ 82, 83 ਔਰ 84 ਜਾਂ 85 ਦੇ ਵਿੱਚ ਮੈਂ ਫਿਰ ਉਹ ਡਿਊਟੀ ਲਗਾਤਾਰ ਕੀਤੀ ਇੰਨੇ ਸਾਲ। ਨਾਲ ਮੈਂ ਮਿਲ ਦੇ ਵਿੱਚ ਕੰਮ ਕਰਦਾ ਸੀ, ਨਾਲ ਇੱਥੇ ਆ ਕੇ ਇਹ ਬਿਲਡਿੰਗ ਕੰਮ ਕਰਨੀ, ਨਾਲ ਅਸੀਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ। ਮੈਂ ਇੰਨੀ ਕੋਸ਼ਿਸ਼ ਕੀਤੀ ਕਿ ਸਾਡੇ ਬੱਚੇ ਜਿਹੜੇ ਗਾਹਾਂ ਉਹਨਾਂ ਨੂੰ ਕੁਝ ਨਾ ਕੁਝ ਪਤਾ ਲੱਗੇ। ਅਤੇ ਮੁਫਤ ਕਿਤਾਬਾਂ ਇੰਡੀਆ ਤੋਂ ਮੈਂ 82 ਦੇ ਵਿੱਚ ਗਿਆ ਸੀ, ਉੱਥੋਂ ਮੈਂ ਬਾਈਕ ਉੱਥੋਂ ਅੰਮ੍ਰਿਤਸਰ ਤੋਂ ਕਾਫੀ ਕਿਤਾਬਾਂ ਜਿਹੜੀਆਂ ਇੱਥੇ ਲਾਇਬ੍ਰੇਰੀ ਵਾਸਤੇ ਵੀ ਔਰ ਦੂਜੇ ਲਈ ਵੀ ਪੰਜਾਬੀ ਦੀਆਂ ਕਿਤਾਬਾਂ ਜਿਹੜੀਆਂ ਬੱਚਿਆਂ ਨੂੰ ਪੜ੍ਹਾਉਣੇ ਕਾਇਦੇ ਵਗੈਰਾ ਸਾਰਾ ਉਹ ਮੈਂ ਉੱਥੋਂ ਆਪਣੇ ਖਰਚੇ 'ਤੇ ਸਾਰੀਆਂ ਲਿਆ ਕੇ ਇੱਥੇ ਗੁਰਦੁਆਰੇ ਦੇ ਵਿੱਚ ਰੱਖੀਆਂ। ਔਰ 6 ਸਾਲ ਤਕਰੀਬਨ ਮੈਂ 6-7 ਸਾਲ ਮੈਂ ਲਗਾਤਾਰ ਇੱਥੇ ਗ੍ਰੰਥੀ ਕੀਤੀ। ਨਾਲ 2 ਸਾਲ ਪ੍ਰੈਜ਼ੀਡੈਂਟ ਵੀ ਰਿਹਾ 82, 83, 84 ਦੇ ਵਿੱਚ ਜਦੋਂ ਚੇਂਜਿੰਗ ਹੋਈ ਉਸ ਵੇਲੇ, ਕਿਉਂਕਿ ਕੁਛ ਲੋਕ ਇੱਥੇ ਟੇਬਲ ਬੈਂਚਾਂ 'ਤੇ ਖਾਣਾ ਚਾਹੁੰਦੇ ਸੀ, ਲੇਕਿਨ ਇੱਕ ਲੈਟਰ ਆਇਆ ਸੀ ਉਸ ਵੇਲੇ ਸਾਨੂੰ ਅੰਮ੍ਰਿਤਸਰ ਤੋਂ ਕਿ ਟੇਬਲ ਕੁਰਸੀਆਂ ਚੱਕ ਦਿਓ, ਤੁਸੀਂ ਥੱਲੇ ਪੰਗਤ ਲਾ ਕੇ ਖਾਇਆ ਕਰੋ। 84 ਦੇ ਵਿੱਚ 84 ਦੇ ਵਿੱਚ ਇਹ ਸਾਰੇ ਗੁਰਦੁਆਰਿਆਂ ਨੂੰ ਆਇਆ ਸੀ। ਉਹ ਅਸੀਂ ਕਮੇਟੀ ਨੇ ਇਹ ਚੱਕੇ ਨਹੀਂ ਸੀ, ਲੇਕਿਨ ਪਬਲਿਕ ਦੇ ਵਿੱਚੋਂ
ਨਿਰਮਲ ਸਿੰਘ ਢੇਸੀ ਅਤੇ ਹੋਰ 2-4 ਜਣੇ ਉਹਨੂੰ ਇਕੱਠੇ ਹੋ ਕੇ ਉਹ ਕਹਿੰਦੇ ਜਦ ਆਰਡਰ ਆਇਆ ਅਕਾਲ ਤਖਤ ਦਾ ਇਹ ਆਰਡਰ ਨੂੰ ਮੰਨਣਾ ਹੈ। ਹਾਂਜੀ ਫਿਰ ਉਸ ਵੇਲੇ ਟੇਬਲ ਕੁਰਸੀਆਂ ਸਾਰੇ ਜਿਹੜੇ ਟੇਬਲ ਦਾ ਬੈਂਚ ਇਹ ਸਾਰੇ ਢੱਕ ਦਿੱਤੇ ਸੀ ਔਰ ਥੱਲੇ ਟੱਪੜ ਵਿਛਾ ਕੇ ਫਿਰ ਲੰਗਰ ਖਾਣਾ ਸ਼ੁਰੂ ਕਰ ਦਿੱਤਾ। ਸੋ ਇਹ 84 ਦੇ ਵਿੱਚ ਇਹ ਨਹੀਂ ਜਾ ਕੇ ਇੱਕ ਮੈਂ ਇਹਦੇ 'ਚ ਹੋਰ ਸਟੈਪ ਲਿਆ ਸੀ ਕਿਉਂਕਿ ਪਹਿਲਾ ਜਿਹੜਾ ਗੁਰਦੁਆਰਾ 1927 ਦੇ ਵਿੱਚ ਲੋਕ ਸਾਰੇ ਚਲੇ ਗਏ ਸੀ। ਉਸ ਵੇਲੇ ਉਸ ਗੁਰਦੁਆਰੇ ਦਾ ਜਾਂ ਉਸ ਆਮਦਨ ਦਾ ਕਿਸੇ ਨੂੰ ਕੋਈ ਪਤਾ ਨਹੀਂ ਕਿੱਥੇ, ਕੋਈ ਕਿਸੇ ਨੂੰ ਪਤਾ ਨਹੀਂ। ਉਹਨੂੰ ਮੈਂ ਦੇਖਦਿਆਂ ਹੋਇਆਂ ਇੱਕ ਇੱਥੇ ਰੈਜ਼ੋਲੂਸ਼ਨ ਪਾਸ ਕਰਾਇਆ ਸੀ, ਸਾਰਿਆਂ ਨੂੰ ਘਰ ਘਰ ਭੇਜਿਆ ਸੀ ਕਿ ਆਓ ਮੀਟਿੰਗ ਕਰੀਏ, ਇਹ ਪਾਸ ਕਰੀਏ ਕਿ ਜੇ ਕੱਲ੍ਹ ਨੂੰ ਫਿਰ ਕੁਛ ਇਹੋ ਜਿਹਾ ਹੋ ਜਾਏ, ਗਵਰਨਮੈਂਟ ਮਿਲ ਹੋ ਜਾਏ ਜਾਂ ਜੰਗਲ ਨੂੰ ਅੱਗ ਦਾ ਜਾਂ ਟਾਊਨ ਨੂੰ ਅੱਗ ਦਾ ਜਾਂ ਕੁਛ ਹੋ ਜਾਏ ਇਹੋ ਜਿਹਾ, ਫਿਰ ਗੁਰਦੁਆਰੇ ਦਾ ਕੀ ਹੋਊਗਾ। ਉਹ ਜੇ ਸਾਰੇ ਇੱਥੋਂ ਮੂਵ ਹੋ ਜਾਣ, ਫਿਰ ਜੇ ਇੱਕ ਬੰਦਾ ਰਹਿ ਗਿਆ, 2 ਰਹਿ ਗਏ, ਉਹ ਮਗਰੋਂ ਉਹਦੀ ਪ੍ਰਾਪਰਟੀ ਵੇਚ ਕੇ ਹੜੱਪ ਕਰ ਜਾਣਗੇ ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ ਕਿਉਂਕਿ ਪਹਿਲਾਂ ਹੋ ਚੁੱਕਾ ਆ, ਗਾਹਾਂ ਕੀ ਹੋਊਗਾ। ਇਹ ਮੈਂ ਦੂਰ ਅੰਦੇਸ਼ੀ ਦੇ ਨਾਲ ਸੋਚ ਕੇ ਇਹ ਕੀਤਾ ਸੀ ਕਿ ਜੇ ਬਾਈ ਚਾਂਸ, ਪਹਿਲੀ ਤਾਂ ਗੱਲ ਇਹ ਹੋਣਾ ਹੀ ਇੱਦਾਂ ਹੋਣਾ, ਜੇ ਬਾਈ ਚਾਂਸ ਇਹ ਸਿਚੁਏਸ਼ਨ ਆ ਜਾਂਦੀ ਆ ਫਿਰ ਇਹਦਾ ਜੋ ਕੁਛ ਵੀ ਹੈਗਾ ਉਹ ਆਖਰੀ ਦੇ ਵਿੱਚ ਬੰਦੇ ਜਿਹੜੇ ਰਹਿੰਦੇ ਹਨ ਇਹ ਪ੍ਰਾਪਰਟੀ ਵੇਚ ਕੇ ਜੋ ਇਹਦੇ ਬਿੱਲ ਆ ਉਹ ਦਿੱਤੇ ਜਾਣ। ਉਸ ਤੋਂ ਬਾਅਦ ਜਿਹੜਾ ਇਹਦਾ ਜੋ ਕੁਛ ਵੀ ਆਮਦਨ ਪੈਸਾ ਹੋਵੇ ਉਹ ਸਾਰਾ ਅਕਾਲ ਤਖਤ ਨੂੰ ਭੇਜ ਦਿੱਤਾ ਜਾਵੇ। ਲੇਕਿਨ ਇਸੇ ਨੂੰ ਕੁਛ ਲੋਕਾਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਇਹ ਤਾਂ ਗੁਰਦੁਆਰਾ ਵੇਚ ਦਿੱਤਾ, ਇਹ ਤਾਂ ਸਿੱਖਾਂ ਨੂੰ ਗੁਰਦੁਆਰਾ ਵੇਚ ਦਿੱਤਾ। ਇਹ ਸਿੱਖਾਂ ਦਾ ਗੁਰਦੁਆਰਾ ਤੇ ਸਿੱਖਾਂ ਦੀ ਜਿਹੜੀ ਸਰਮੋਰ ਤਾਕਤ ਹੈ ਅਕਾਲ ਤਖਤ, ਉਹਦੇ ਨਾਂ ਇਹੋ ਕੀਤਾ। ਇਹਦੇ ਵਿੱਚ ਵੇਚਿਆ ਕਿਹਨੂੰ ਆਉਂਦਾ, ਕੀ ਕੀਤਾ। ਲੇਕਿਨ ਲੋਕਾਂ ਨੂੰ ਘਰ ਬੈਠੇ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਬਰਖਲਾਫ ਕਰਕੇ ਇਨੀ ਇਸ ਤਰ੍ਹਾਂ ਕਰਕੇ ਤਾਂ ਫਿਰ ਮੈਨੂੰ ਉਦੋਂ 84 ਦੇ ਵਿੱਚ ਨਹੀਂ ਪ੍ਰੈਜ਼ੀਡੈਂਟ ਤੋਂ ਚੇਂਜ ਕਰ। ਸੋ ਆਹ ਸੀ ਕਹਾਣੀ ਜਿਹੜੀ ਤੁਸੀਂ ਰਿਸਰਚ ਕੀਤੀ ਆ। ਜਿਹੜਾ ਪਹਿਲਾ ਗੁਰਦੁਆਰਾ ਸੀ ਗੋਲਡਨ ਦੇ ਵਿੱਚ, ਉਹ ਜੋ ਅੱਗ ਲੱਗ ਗਈ ਸੀ ਫਿਰ ਸਾਰੇ ਜਾਣੇ ਚਲੇ ਗਏ ਸੀ ਗੋਲਡਨ ਛੱਡ ਕੇ, ਤਾਂ ਹੀ ਉਹ ਗੁਰਦੁਆਰਾ in the abandoned ਹੋ ਗਿਆ ਸੀ ਉਹ ਬਿਲਡਿੰਗ। ਜਿਹੜਾ ਜਿੱਥੇ ਗੁਰਦੁਆਰੇ ਦੀ ਲੋਕੇਸ਼ਨ ਆ ਉੱਥੇ ਹੁਣ ਹੈ ਨਹੀਂ ਉੱਥੇ ਗੁਰਦੁਆਰਾ। ਹਾਂ ਠੀਕ ਹੈ। ਉਹ ਮੈਨੂੰ ਲੇਡੀ ਜਿਹੜੀ ਮੈਂ ਤੁਹਾਨੂੰ ਦੱਸੀ ਫੋਟੋ ਵੀ, ਉਹਨੇ ਮੈਨੂੰ ਇਹ ਦੱਸਿਆ ਜਿਹੜੀ ਜਗ੍ਹਾ ਸੀ ਉਹ ਦਿਖਾਈ ਸੀ। ਹਾਂਜੀ। ਉਸ ਤੋਂ ਬਾਅਦ ਫਿਰ ਉਹਨੇ ਦੱਸਿਆ ਸੀ ਕਿ ਜਦੋਂ ਸਾਰੇ ਚਲੇ ਗਏ ਸੀ, ਹਾਂਜੀ, ਔਰ ਉਹ ਜਿਹੜਾ ਉਹ ਕਿਉਂਕਿ ਐਡਾ ਵੱਡਾ ਤਾਂ ਗੁਰਦੁਆਰਾ ਹੈ ਨਾ ਉਹਨਾਂ ਦਿਨਾਂ 'ਚ, ਹਾਂਜੀ, ਤੇ ਉਹ ਛੋਟਾ ਬਿਲਡਿੰਗ ਸੀ। ਹਾਂਜੀ। ਔਰ ਜਿੱਦਾਂ ਘਰ ਹੁੰਦਾ ਐਡਾ ਵੱਡਾ ਸੀਗਾ ਜਾਣੀ ਹਾਲ। ਹਾਂਜੀ। ਤੇ ਉਹ ਆ ਜਿਹੜਾ 12 ਸਟਰੀਟ ਔਰ ਆ ਜਿਹੜੀ 5th ਐਵਨਿਊ ਇਹਦੇ ਕਾਰਨਰ ਦੇ ਉੱਤੇ ਜਿੱਥੇ ਜਿਹੜਾ ਕਿ ਬਾਈਏ ਦਾ ਘਰ ਹੁੰਦਾ ਸੀ, ਇੱਥੇ ਲਿਆ ਕੇ ਡੇਅਰੀ ਖੋਲ੍ਹੀ ਸੀ ਉਸ ਦੇ ਵਿੱਚ, ਔਰ ਉਹਨੇ ਦਿਖਾਇਆ ਸੀ ਵੀ ਇੱਥੇ ਰੱਖਿਆ ਸੀ। ਉਹ ਤਾਂ ਮੈਨੂੰ ਪਤਾ ਹੈ ਸਾਰੀ ਹਿਸਟਰੀ ਦਾ ਕਿਉਂਕਿ ਮੈਨੂੰ ਉਹ ਜਿਹੜੀ ਉਸ ਵੇਲੇ ਸਭ ਤੋਂ ਜ਼ਿਆਦਾ ਓਲਡ ਸੀ ਉਹ ਮੈਨੂੰ ਇਹ ਸਾਰੀ ਕਹਾਣੀ ਦੱਸੀ। ਬਾਕੀ ਜਿਹੜੇ ਆ ਇੰਟਰਵਿਊ ਬਹੁਤ ਕੀਤੀ ਆ ਰੇ ਹੁੰਡਲ ਔਰ ਮੈਂ, ਔਰ ਅਸੀਂ ਇਹ ਬਹੁਤ ਸਾਰੀਆਂ ਇੰਟਰਵਿਊ ਬਹੁਤ ਮੇਰੇ ਕੋਲ ਨਾਂ ਲਿਖੇ ਹੋਏ ਹਨ, ਜੇ ਤੁਸੀਂ ਕਹੋ ਤਾਂ ਮੈਂ ਦੱਸ ਸਕਦਾ। ਅਤੇ ਉਹਨਾਂ ਦੇ ਨਾਲ ਸਾਰੀ ਇੰਟਰਵਿਊ ਕੀਤੀ ਅਸੀਂ। ਉਦੋਂ ਟੇਪ ਵੀ ਕੀਤੀ ਸੀ ਲੇਕਿਨ ਉਹ ਮੈਨੂੰ ਪਤਾ ਨਹੀਂ ਹੁਣ ਕਿੱਥੇ ਰੱਖ, ਉਹ ਵੀ ਮੇਰੇ ਕੋਲ ਸੀ ਪਹਿਲਾਂ ਰੇ ਹੁੰਡਲ ਦੇ ਕੋਲ ਸੀ ਔਰ ਉਹ ਬਾਅਦ ਦੇ ਵਿੱਚ ਮੇਰੇ ਕੋਲ ਰਹੀ ਆ ਔਰ ਸ਼ਾਇਦ ਕਿਸੇ ਰਿਕਾਰਡ ਦੇ ਵਿੱਚੋਂ ਮਿਲ ਜਾਵੇ ਕਿਉਂਕਿ ਹੁਣ ਕਾਫੀ ਓਲਡ ਹੋ ਗਏ। ਤੇ ਜੇ ਸਾਡੀ ਹਿਸਟਰੀ ਜਿਹੜੇ ਪਹਿਲਾ ਪੰਜਾਬੀ ਸੀ ਉਹ ਫਿਰ ਅੱਗ ਲੱਗ ਗਈ ਸੀਗੀ ਕਿ ਉਹ ਗੁਰੂ ਗ੍ਰੰਥ ਸਾਹਿਬ ਚੱਕ ਕੇ ਹਾਂਜੀ ਉਹ ਚਲੇ ਗਏ, ਉਹ ਵੈਨਕੂਵਰ ਚਲੇ ਗਏ, ਬਿਲਡਿੰਗ ਛੱਡ ਕੇ ਸਾਰਾ ਬਿਲਡਿੰਗ ਛੱਡ ਕੇ ਚਲੇ ਗਏ ਕਿਉਂਕਿ ਨਾਰਮਨ ਕਿੰਗ ਜਿਹੜਾ ਸੀ ਉਹ ਇੱਕ ਵੱਡਾ ਫਾਰਮਰ ਸੀ। ਹਾਂਜੀ। ਔਰ ਉਹ ਬੜਾ ਅਮੀਰ ਬੰਦਾ ਸੀ ਕਿਉਂਕਿ ਉਸਦਾ ਫਾਦਰ ਜਿਹੜਾ ਸੀ ਉਹ MLA ਰਹਿ ਚੁੱਕਾ ਸੀ। ਹਾਂਜੀ। ਉਹ ਵੀ ਕਿੰਗ, ਉਹ ਬਹੁਤ ਜ਼ਿਆਦਾ ਰਿਹਾ। ਮੇਰੇ ਕੋਲ ਹਿਸਟਰੀ ਹੈ ਹਾਂਜੀ, ਮੈਂ ਬਾਅਦ ਚ ਦੇਖੂੰਗੀ। ਹਾਂ, ਤੇ ਉਹ ਜਿਹੜੀ ਆ ਉਹਦੇ ਵਿੱਚ ਉਹਦਾ ਬਹੁਤ ਵੱਡਾ ਫਾਰਮ ਸੀ ਤੇ ਜਿਹੜੇ ਇੱਥੇ ਲੋਕ ਰਹਿੰਦੇ ਸੀ ਉਹਨੇ ਗਾਈਆਂ ਰੱਖੀਆਂ ਸੀ, ਉਹਨਾਂ ਤੋਂ ਦੁੱਧ ਲੈਣ ਜਾਂਦੇ ਹੁੰਦੇ ਸੀ। ਇਸ ਕਰਕੇ ਜਿਹੜਾ ਬੱਚਾ ਨਾਰਮਨ ਕਿੰਗ ਸੀ ਉਹਦਾ ਉਹ ਸਭ ਕੁਝ ਜਾਣਦਾ ਸੀ ਵੀ ਇੱਦਾਂ ਆਉਂਦੇ ਸੀ, ਇੱਦਾਂ ਦੁੱਧ ਲੈਂਦੇ ਸੀ, ਇਹ ਫਲਾਨਾ ਫਲਾਨਾ ਉਹਨੂੰ ਨਾਂ ਵੀ ਦੱਸੇ ਸੀ। ਤੇ ਨਾਰਮਨ ਕਿੰਗ ਜੀਂਦੇ ਆ? ਨਹੀਂ ਉਹ
ਪੂਰੇ ਹੋ ਗਏ ਆ। ਬਹੁਤ ਸਾਰੇ, ਇੱਕ ਬਿੱਲ, ਇੱਕ ਬਲੈਕੀ, ਇੱਕ ਸਾਰੇ ਗੋਰੇ ਨਿਆਣਿਆਂ ਨੇ ਹਾਂਜੀ, ਉਹ ਇੱਕ ਤਾਂ ਕਹਾਣੀਆਂ ਦੱਸਦੇ ਸੀ, ਉਹ ਕਹਿੰਦੇ ਜਦੋਂ ਇਹਦਾ ਖੈਰ ਉਹਨਾਂ ਦੀ ਬਾਅਦ ਦੀ ਕਹਾਣੀ ਹੋ ਸਕਦੀ ਹੈ, ਜਦੋਂ 1902 ਤੋਂ ਬਾਅਦ ਦੀ ਦੱਸਦੇ ਹੋਣਗੇ, ਹੋ ਸਕਦਾ ਆ। ਲੇਕਿਨ ਉਹ ਕਹਿੰਦੇ ਅਸੀਂ ਗੁਰਦੁਆਰੇ ਜਦੋਂ ਜਾਂਦੇ ਸੀ ਨਾ, ਅਸੀਂ ਉੱਥੇ ਮੋਹਰੇ ਦੇਖਣਾ ਵੀ ਮੋਹਰੇ ਪੈਸੇ ਪਏ ਆ, 10 ਰੁਪਏ ਦੂਜੇ ਪਏ, ਤਾਂ ਅਸੀਂ ਕਈ ਵਾਰੀ ਨਾ ਸ਼ਰਾਰਤ ਕਰਨ ਚੱਕ ਕੇ ਦੌੜ ਜਾਣਾ, ਮਤਲਬ ਇੱਕਦਮ ਥੋੜ੍ਹੇ ਜਿਹੇ ਜਿੰਨੇ ਹੱਥ ਹੈ ਇੱਕਦਮ ਦੌੜ ਜਾਣਾ। ਉਹ ਕਹਿੰਦੇ ਉਹ ਕਈ ਵਾਰੀ ਸਾਨੂੰ ਫੜ ਲੈਂਦੇ, ਕਈ ਵਾਰ ਕੁਝ ਨਹੀਂ ਸੀ। ਅਤੇ ਬਾਕੀ ਜਿਹੜੀ ਆ ਨੋਰਮਲ ਜਿਹੜੀਆਂ ਕਹਾਣੀਆਂ ਤਾਂ ਬਹੁਤ ਆ, ਅਤੇ ਉਹਦੇ ਵਿੱਚ ਜਿਹੜੀ ਹਿਸਟਰੀ ਆ ਨਾ, ਉਹ ਹੁੰਦੀ ਕੁਛ ਆ। ਕੋਈ ਬੰਦਾ ਕਹਿੰਦਾ ਵੀ ਮੈਂ ਹੀ ਜਿੰਨਾ ਮੈਨੂੰ ਪਤਾ ਉਨਾ ਹੀ ਆ, ਲੇਕਿਨ ਮੈਂ ਆਪਣੇ ਆਪ ਨੂੰ ਕਹਿੰਦਾ ਜਿੰਨਾ ਕੁ ਮੇਰੇ ਕੋਲ ਰਿਕਾਰਡ ਆ ਉਹ ਮੈਂ ਦੱਸ ਸਕਦਾ। ਜਿਹੜਾ ਮੇਰੇ ਤੋਂ ਪਹਿਲਾਂ ਦਾ ਉਹਨੂੰ ਮੈਨੂੰ ਪਤਾ ਨਹੀਂ ਹੈ, ਔਰ ਜਿੰਨੀ ਕੁ ਅਸੀਂ ਹਿਸਟਰੀ ਇੰਟਰਵਿਊ ਕੀਤੀ ਆ ਉਨੀ ਮੈਂ ਦੱਸ ਸਕਦਾ। ਇੱਕ ਓਲਡ ਲੇਡੀ ਸੀ, ਬਹੁਤ ਜ਼ਿਆਦਾ ਸੀ ਉਹ ਵੀ, ਉਹਦੇ ਕੋਲ ਮੈਂ ਗਿਆ ਇੰਟਰਵਿਊ ਕਰਨ, ਮੈਂ ਇਕੱਲਾ ਹੀ ਸੀ। ਜਦੋਂ ਮੈਂ ਉਹਦੇ ਕੋਲ ਗਿਆ, ਮੈਨੂੰ ਕਹਿੰਦੀ, ਮੈਂ ਉਹਨੂੰ ਬੁਲਾਇਆ ਨਹੀਂ ਅਜੇ, ਮੈਨੂੰ ਉਹ ਕਹਿੰਦੀ ਸਤਿ ਸ੍ਰੀ ਅਕਾਲ ਜੀ, ਨਹੀਂ ਸਤਿ ਸ੍ਰੀ ਅਕਾਲ ਭਾਈ ਬੰਦਾ ਕੀ ਹਾਲ। ਇਹ ਮੈਨੂੰ ਉਹਨਾਂ ਅੱਖਰ ਕਰਿਆ, ਕਿਉਂਕਿ ਉਹ ਪਹਿਲੇ ਬੰਦਿਆਂ ਨੂੰ ਜਾਣਦੀ ਸੀ, ਪਹਿਲੇ ਬੰਦਿਆਂ ਨਾਲ ਰਹੀ ਸੀ, ਇਸ ਕਰਕੇ ਉਹਨੂੰ ਕੋਈ ਨਾ ਕੋਈ ਅੱਖਰ ਯਾਦ ਸੀ। ਮੈਂ ਬੜਾ ਹੈਰਾਨ ਹੋਇਆ ਕਿ ਓਲਡ ਲੇਡੀ ਮੈਨੂੰ ਕਹਿੰਦੀ ਸਤਿ ਸ੍ਰੀ ਅਕਾਲ ਭਾਈ ਬੰਦਾ ਕੀ ਹਾਲ। ਸੋ ਇਹ ਇੱਕ ਨਵੇਕਲੀ ਜਿਹੀ ਗੱਲ ਸੀ। ਸੋ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਆ ਬਹੁਤ ਗੁਰਦੁਆਰਾ ਸਾਹਿਬ ਬਣਾਉਣੇ ਦੇ ਵਿੱਚ ਬੜੀਆਂ ਘਟਨਾਵਾਂ ਆ, ਉਹ ਮੈਂ ਮੈਂਸ਼ਨ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉੱਥੇ ਕਈ ਗੱਲਾਂ ਇੱਦਾਂ ਦੀਆਂ ਆ ਜਾਂਦੀਆਂ, ਡਿਫਰੈਂਸ ਆ ਜਾਂਦੇ ਆ ਵਿਚਾਰਾਂ ਦੇ ਵਿੱਚ। ਅਤੇ ਇਸ ਕਰਕੇ ਮੈਂ ਇੱਥੇ ਵੀ ਉਸ ਵੇਲੇ ਤਾਂ ਹੀ ਕਿਹਾ ਸੀ ਕਿ ਸਾਡੀ ਜਿਹੜੀ ਗੁਰਬਾਣੀ ਆ ਉਹ ਸਾਨੂੰ ਇਹ ਸਿਖਾਉਂਦੀ ਆ ਕਿ ਹਰੇਕ ਨਾਲ ਪਿਆਰ ਕਰੋ, ਲੇਕਿਨ ਦਿਲ ਦੇ ਵਿੱਚੋਂ ਕਦੇ ਵੀ ਕਿਸੇ ਨੂੰ ਬਦਸੀਸ ਨਾ ਦਿਓ। ਚਾਹੇ ਤੁਹਾਡਾ ਜਿੰਨਾ ਮਰਜ਼ੀ ਬੁਰਾ ਕਰਦਾ ਨਾ, ਉਹਨੂੰ ਬੁਰਾ ਨਾ ਕਰੋ। ਲੇਕਿਨ ਇੱਥੇ ਆ ਕੇ ਬੜਾ ਆਪਣੀ ਲਾਈਫ ਦੇ ਹਰੇਕ ਦਾ ਐਕਸਪੀਰੀਅੰਸ ਹੋ ਜਾਂਦਾ। ਲੇਕਿਨ ਮੈਂ ਉਸ ਵੇਲੇ ਤਾਂ ਹੀ ਇਹ ਗੱਲ ਕਹੀ ਸੀ, ਇੱਕ ਪਿਤਾ ਇੱਕ ਕੇ ਅੰਬਾਰ ਕੇ, ਕੋਈ ਅਸੀਂ ਕੋਈ ਦੂਜੇ ਨਹੀਂ ਹੈ। ਲੇਕਿਨ ਜੇ ਆਪਣੇ ਪਿੰਡ ਦੇ ਵਿੱਚੋਂ ਵੀ ਅਸੀਂ ਦੇਖੀਏ ਨਾ, ਆਪਣੇ ਪਰਿਵਾਰ ਉਸ ਤੋਂ ਅੱਗੇ ਜੁੜਦੇ ਜਾਂਦੇ ਆ, ਕਿ ਉਹ ਸਾਰਾ ਟਰੀ ਬਣਦਾ ਜਾਂਦਾ ਹੈ। ਇਸੇ ਤਰ੍ਹਾਂ ਸਾਰੇ ਪਰਿਵਾਰ, ਸਾਰਾ ਮੁਲਕ, ਸਾਰੇ ਦੂਜੇ ਮੁਲਕ, ਇਸੇ ਤਰ੍ਹਾਂ ਇਹ ਦੁਨੀਆ ਜਿਹੜੀ ਸਾਰੀ ਬਣੀ ਹੋਈ ਹੈ ਉਸ ਪਰਮਾਤਮਾ ਦੀ ਬਣਾਈ ਹੋਈ ਹੈ। ਔਰ ਜਿੱਥੇ ਲਵ ਆ ਉੱਥੇ ਹੇਟ ਨਹੀਂ ਰਹਿ ਸਕਦੀ, ਜਿੱਥੇ ਹੇਟ ਆ ਉੱਥੇ ਲਵ ਨਹੀਂ ਰਹਿ ਸਕਦੀ। ਇਸੇ ਕਰਕੇ ਮੈਂ ਕਿਹਾ ਸੀ ਕਿ ਪਿਆਰ ਜਿਹੜਾ ਸਭ ਨੂੰ ਕਰਨਾ ਚਾਹੀਦਾ, ਔਰ ਪਿਆਰ ਦੇ ਵਿੱਚ ਇਹ ਦੁਨੀਆ। ਓਕੇ, ਥੈਂਕ ਯੂ ਅੰਕਲ, ਤੁਸੀਂ ਅੱਜ ਮੇਰੇ ਨਾਲ ਬੈਠੇ ਇੰਟਰਵਿਊ ਕਰਨ ਲਈ। ਜੇ ਕਦੇ ਵੀ ਇਹਦੇ ਬਾਰੇ ਚਾਹੀਦੀ ਆ, ਜੇ ਤੁਸੀਂ ਅਗਲੇ ਸਾਲ ਮੀਟਿੰਗ ਰੱਖਣੀ ਆ, ਤਾਂ ਤੁਸੀਂ ਅਪ੍ਰੈਲ ਤੋਂ ਬਾਅਦ ਜਦ ਮਰਜ਼ੀ ਰੱਖ ਸਕਦੇ। ਹਾਂਜੀ, 1999 ਦੇ ਵਿੱਚ ਆਪਣੇ ਸਿੱਖ ਪੰਥ ਨੇ ਖਾਲਸਾ ਪੰਥ ਦਿਵਸ ਮਨਾਇਆ ਸੀ, ਜਿਹੜਾ ਕਿ 300 ਸਾਲਾ। ਉਹਦੇ ਵਿੱਚ ਅਸੀਂ ਵੀ ਹਿੱਸਾ ਪਾਇਆ, ਸਾਡੇ ਗੋਲਡਨ ਦੀ ਕਮੇਟੀ ਵੀ, ਇਸ ਕਮਿਊਨਿਟੀ ਨੇ ਵੀ ਸਾਰੀ ਨੇ ਹਿੱਸਾ ਪਾਇਆ। उसदे विच असीं मेयर आदि कौंसल दे नाल सारे नाल मिल के मीटिंग की। उदों मैं इत्थे प्रधान हुंदा सी, उन्हां दे नाल मीटिंग करके उन्हां नूं ये अपना दस्सिया कि असीं इस तरह मना रहे हैं कि असीं अपना निशान साहब जिहड़ा आ पूरे टाउन दे विच टाउन ऑफिस दे उत्ते लाना चाहुंदे हैं। फिर उन्हें अपने पास करके तो फिर सानूं कहा भी तुसीं ला दो, और वो असीं उत्थे 1 महीना लगातार उहदे उत्ते रखे। ओके, थैंक यू।